ਸਤਿ ਸ਼੍ਰੀ ਅਕਾਲ ਨਮਸਕਾਰ ਆਦਾਬ ਦਰਸ਼ਕੋ ਮੈਂ ਤੁਹਾਡਾ ਗੁਰਲਾਲ ਫਿਰ ਹਾਜ਼ਰ ਪ੍ਰੋਗਰਾਮ ਓਪਨ ਪਲੇਟਫਾਰਮ ਲੈ ਕੇ ਜਸ ਪੰਜਾਬੀ ਦੇ ਮੰਚ ਤੋਂ ਦਰਸ਼ਕੋ ਕੱਲ ਮਾਫੀ ਮੰਗਦਾ ਮੈਂ ਤੁਹਾਡੇ ਰੂਬਰੂ ਨਹੀਂ ਹੋ ਸਕਿਆ ਜਿੱਦਾਂ ਮੈਂ ਅੱਗੇ ਵੀ ਕਹਿ ਕਿ ਕਿਹੜੂ ਜਿਵੇਂ ਹੁੰਦੇ ਜਿਹੜੇ ਟਾਲੇ ਨਹੀਂ ਜਾ ਸਕਦੇ ਦਰਸ਼ਕੋ ਬਹੁਤ ਕੁਝ ਵਾਪਰ ਗਿਆ ਪਿਛਲੇ 24 ਘੰਟਿਆਂ 'ਚ ਖਾਸ ਕਰਕੇ ਜੇ ਗੱਲ ਕਰੀਏ ਤਾਂ ਰਾਜਸਥਾਨ ਦੇ ਬੀਕਾਨੇਰ ਏਰੀਏ ਦੇ ਵਿੱਚ ਜਿਹੜਾ ਭੁਚਾਲ ਆਇਆ ਕਾਫੀ ਅਟੈਂਸ਼ਨ ਮੰਗਦਾ 4.8 ਯਾਨੀ ਕਿ 4.8 ਦੀ ਤੀਵਰਤਾ ਨਾਲ ਜਾਨ ਦਾ ਕੋਈ ਨੁਕਸਾਨ ਰਿਪੋਰਟ ਨਹੀਂ ਹੋਇਆ ਲੇਕਿਨ ਮਾਲ ਦਾ ਥੋੜ੍ਹਾ ਬਹੁਤ ਨੁਕਸਾਨ ਜ਼ਰੂਰ ਹੋਇਆ ਹੈ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਦਾਂ ਦੀਆਂ ਜਿਹੜੀਆਂ ਵਿਆਧੀਆਂ ਨਾ ਲਿਆਵੇ अगेन आपां चलदे आं अगे हरियाणा दे विच 6वीं तों 8वीं दे स्कूल खोल दित्ते जाणगे सिर्फ 3 घंटे 9 तों 12 क्लासां लग्गिया करनगियां ओह वी सोशल डिस्टेंसिंग रख के दर्शको हरियाणा दे सिरसा दे विच जिहड़ा बवाल मचा होया सीगा उत्थों दे जिहड़े डिप्टी स्पीकर है रणवीर गंगवा जी आउंदे आ उहनां दी गड्डियां उहनां दा खराब हुंदा फिर गड्डियां दे शीशे टुटदे आ उस तो बाद करीब 100 तो उपर किसानों के उत्ते देश द्रोह के मामले दर्ज कर लिते जाने फिर 5 किसानों जो है अरैसट किया जाना उन्हों लैके कई दिनों तो जोड़ा संयुक्त किसान मोर्चा तो लोकल जोड़े किसान है वह धरने पर बैठे हुए सी ते खास करके जोड़े सीनियर लीडर बलदेव सिंह सिरसा जोड़े वह भुख हड़ताल से बैठे हुए थे चंगी गल ये उपर के आई कि अज सवेरे पुलिस प्रशासन तो किसानों के सहमति बन गई है सारे 5 किसान छड़ दिते गए हैं तो जी बलदेव सिंह सिरसा की जी भुख हड़ताल से वह भी खत्म हो गई है उस तो बाद गल करते हैं नवजोत सिंह सिद्धू अज हुणी थोड़े टाइम दे विच ही पंजाब दे नवे कांग्रेस प्रधान सूबा प्रधान बन जाएंगे एंड खुशी की गल है कि कैप्टन साहब वालों भी हरी झंडी दे दी गई है कि वह भी उस समागम के पहुँचे चलो ताजपोशी हो जूगी ताजपोशी पता नहीं चलो गल उ निबड़ी है कि गांह अगे कोऑर्डीनेशन किदा रहूगा रोज़ गल करके गांह वधना बड़ा औखा हों देखते अगे अगे हों की है साढ़े वालों सारे वधाई दर्शको किसान अंदोलन अज जिहड़ा जंतर मंत्र के उत्ते जाके किसान पार्लियामेंट लाई गई कोई ज़्यादा विघन नहीं पिया हाँ एक दो बसा जरूर खराब हुई जड़िया किसानों लैके सिंघू बॉर्डर तो तुरिया सी ते हो जंतर मंत्र ते पहुंचे पर हर पासों सुखावा ही नज़र आया कि पुलिस ने बैरीकेडिंग जरूर की हुई सी पर एक जगह दे दी गई जिद किसानों ने आपदी शांतमई तरीके नाल जो है आपदी संसद लाई तो कार्रवाई चलाई उस तो बाद गुरद्वारा श्री बंगला साहब वालों लंगर भी छकाया गया सारों बहुत चंगा रहा देखो अगे अगे हुंदा की है दर्शको आप बालियां गल ना करिए गल आएंगी भी किसान अंदोलन बहुत लंबा चल रहा आने वाले टाइम की होगा कि कितने विचार की सहमति बनूगी नहीं बनूगी जो हो गया वह चला गया उस दिन वापस नहीं आना इन चीज़ों के उत्ते झात मारन और खास करके पंजाब की राजनीति उत्ते झात मारन साडना मुअज्जज मेहमान बने हुए ने इंडिया तो जिहड़े कि बड़े माणयोग ने है भारतीय जनता पार्टी के सीनियर लीडर पूर्व मंत्री जदों बाल साहब की सरकार सी माणयोग सुरजीत कुमार जैनी अपने नाल बने हुए ने पहले उन्होंने स्वागत करते हैं तो क्वेश्चन पूछते हैं जैनी जी राम राम सत श्री अकाल जी चौधरी साहब ਸਤਿ ਸ਼੍ਰੀ ਅਕਾਲ ਜੀ ਰਾਮ ਰਾਮ ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ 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 ਚੌਧਰੀ ਸਾਹਿਬ ਪਹਿਲਾਂ ਤਾਂ ਤੁਹਾਡਾ ਧੰਨਵਾਦ ਤੁਸੀਂ ਟਾਈਮ ਕੱਢਿਆ ਹੁਣ ਸੋਈ ਸਿਹਤ ਦੱਸੋ ਸਿਹਤ ਠੀਕ ਹੈ ਪਰਿਵਾਰ ਠੀਕ ਹੈ ਤੁਹਾਡਾ ਬਿਲਕੁਲ ਠੀਕ ਸਭ ਠੀਕ ਪਰਮਾਤਮਾ ਦੀ ਗੁਰੂ ਕਿਰਪਾ ਹੈ ਚਲੋ ਚਲੋ ਚੌਧਰੀ ਸਾਹਿਬ ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ ਦੇਖੋ ਵਕਤ ਗੁਜ਼ਰਦਾ ਜਾ ਰਿਹਾ ਜਿਹੜਾ ਕੱਲ੍ਹ ਗੁਜ਼ਰ ਗਿਆ ਉਹਨੇ ਵਾਪਸ ਨਹੀਂ ਆਉਣਾ ਜੋ ਹੋ ਗਿਆ ਸੋ ਹੋ ਗਿਆ 11 ਵਾਰੀ ਦੀ ਮੀਟਿੰਗ ਹੋ ਗਈ ਹੈ ਹੁਣ ਸੈਸ਼ਨ ਵੀ ਚੱਲ ਰਿਹਾ ਉਧਰੋਂ ਤੇ ਉਧਰੋਂ ਕਿਸਾਨ ਵੀ ਆਪਦੀ ਸੰਸਦ ਲਗਾ ਰਹੇ ਨੇ ਤੁਸੀਂ ਜਾਨੀ ਸਾਹਿਬ ਬਹੁਤ ਸੀਨੀਅਰ ਲੀਡਰ ਹੋ ਭਾਰਤੀ ਜਨਤਾ ਪਾਰਟੀ ਦੇ ਔਰ ਉਸ ਤੋਂ ਵੱਧ ਕੇ ਤੁਸੀਂ ਇੱਕ ਕਿਸਾਨ ਹੋ ਔਰ ਤੁਹਾਨੂੰ ਪਤਾ ਕਿ ਵੱਟਾਂ ਵੰਨਿਆਂ ਦਾ ਰੌਲਾ ਕੀ ਹੁੰਦਾ ਤੇ ਇਹ ਤਾਂ ਬਹੁਤ ਵੱਡੀ ਗੱਲ ਆ ਤੁਸੀਂ ਵਿੱਚ ਪਏ ਵੀ ਸੀਗੇ ਫਿਰ ਬਾਹਰ ਆ ਗਏ ਵਿੱਚ ਪਏ ਵੀ ਸੀਗੇ ਤੁਸੀਂ ਹੁਣ ਕਿੱਦਾਂ ਦੇਖਦੇ ਆ ਗੱਲ ਨੇਪਰੇ ਕਿੱਦਾਂ ਚੜੂਗੀ ਜ਼ਰੂਰੀ ਨਹੀਂ ਹੁੰਦਾ कि देखो एक ओह देश भी अपना है पुलिस प्रशासन भी अपनी सरकार भी अपनी तो किसान भी अपने है बाहरला बंदा कोई किसी तरह की भी शरारत कर सकता है मेरे कहने का मतलब गल जी जे 4 बंद अपने घर कोई मसला हों तो गल निबड़ जाती विचाले बंदे पेंदे तुहाडे अरगे तो तुसी दसो ये हो सकता कि विचाले पै के तुसी एक हल ये हो सकता जिन चर 2024 के इलैक्शन नहीं होंगे ये होल्ड ते पा दिते जाण ना उन्हां दी वी रह जावे तो उन्हां दी वी रह जावे इदां दा कोई हल निकल सकदा जानी साहब दसो गुरलाल जी तुसी आप दी गल दे विच भी आ गल कही है कि अगर कोई झगड़ा हो जाता है तो 4 बंदे विच पै जांदे है जी इह जिहड़ी
ਤੁਸੀਂ ਜਿਹੜੀ ਗੱਲ ਕਹੀ ਵੀ ਚਾਰ ਬੰਦੇ ਵਿੱਚ ਪੈ ਕੇ ਤੇ ਫੈਸਲਾ ਹੋ ਜਾਂਦਾ ਹੈ। ਬਾਕੀ ਇਸੇ ਤਰ੍ਹਾਂ ਹੁੰਦਾ ਅਗਰ ਦੋ ਭਰਾਵਾਂ ਦੀ ਝਗੜਾ ਹੋਵੇ ਜਾਂ ਕਿਸੇ ਦੇ ਵੱਟ ਬੰਨੇ ਦਾ ਹੋਵੇ ਜਾਂ ਕਿਸੇ ਦੇ ਵਪਾਰੀ ਦਾ ਕਿਸੇ ਦਾ ਦੁਕਾਨਦਾਰ ਦਾ ਹੋਵੇ ਤਾਂ ਹਮੇਸ਼ਾ ਸਾਲਸ ਬਣਾ ਲਿੱਤੇ ਜਾਂਦੇ ਆ ਜੀ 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 ਕਿ 2 ਸਾਲ ਤੇਰੇ ਤੇ 2 ਸਾਲ ਇਸੇ ਚ ਜਿੱਥੇ ਇੱਜ਼ਤ ਦਾ ਸਵਾਲ ਬਣ ਜਾਂਦਾ ਹੈ। ਜੀ ਉਹ ਜੀ ਬੰਦਾ ਕਹਿੰਦਾ ਇਹ ਮੇਰੀ ਜਿੱਦਾਂ ਉਹ ਕਹਿੰਦਾ ਮੇਰੀ ਜਿੱਦਾਂ ਤੇ ਫਿਰ ਸਾਲਸ ਬਣਾ ਲਿੱਤੇ ਜਾਂਦੇ ਵੀ 2 ਤੇਰੇ ਬੰਦੇ ਹੋ ਗਏ ਤੇ 2 ਇੱਧਰ ਹੋ ਗਏ ਔਰ ਜੋ ਇਹ ਫੈਸਲਾ ਕਰਨ ਉਹ ਦੋਨੋਂ ਧਿਰਾਂ ਨੂੰ ਮਨਜ਼ੂਰ ਹੁੰਦਾ ਹੈ। ਮਨਜ਼ੂਰ ਹੁੰਦਾ ਹਾਂਜੀ। ਇਹ ਗੱਲ ਜਿਹੜੀ ਤੁਸੀਂ ਆਪਦੇ ਮੂੰਹ ਤੋਂ ਕਹੀ ਹੈ ਤੇ ਅਸੀਂ ਬਾਰ-ਬਾਰ ਕਿਸਾਨ ਜਿੱਥੇ ਮੰਦੀਆਂ ਨੂੰ ਇਹ ਗੱਲ ਕਹੀ ਆ ਤੇ ਇਹ ਵੀ ਸੁਪਰੀਮ ਕੋਰਟ ਨੇ ਵੀ ਕਹਿਤਾ ਸੀ ਵੀ ਆਪਾਂ ਇੱਕ ਕਮੇਟੀ ਬਣਾ ਦੇਣੀ ਔਰ ਸੁਪਰੀਮ ਕੋਰਟ ਨੇ ਕਮੇਟੀ ਬਣਾ ਦਿੱਤੀ ਜੀ ਔਰ ਸੁਪਰੀਮ ਕਾਨੂੰਨਾਂ ਨੂੰ ਹੋਲਡ ਕਰ ਲਿਆ ਤੇ ਇਹ ਉਹ ਸੁਪਰੀਮ ਕੋਰਟ ਦੀ ਵੀ ਉਹਨੂੰ ਨਹੀਂ ਮੰਨਦੀ ਜਿਹੜੀ ਹੈ ਕਿਸਾਨ ਜਿੱਥੇ ਬੰਦੀਆਂ ਜੀ। ਔਰ ਉਹਦੇ ਬਾਅਦ ਇਹ ਸਰਕਾਰ ਨੇ ਵੀ ਔਰ ਤੋਮਰ ਸਾਹਿਬ ਨੇ ਵੀ ਅਮਿਤ ਸ਼ਾਹ ਜੀ ਨੇ ਮੋਦੀ ਸਾਹਿਬ ਨੇ ਵੀ ਇਹ ਕਹਿਤਾ ਕਿ ਆਪਾਂ ਇੱਕ ਕਮੇਟੀ ਬਣਾ ਲੈਂਦੇ ਹਾਂ 5 ਮੈਂਬਰ ਕਿਸਾਨਾਂ ਦੇ ਹੋ ਜਾਣ, ਕੁਛ ਰਾਜਨੀਤਿਕ ਲੋਕ ਹੋ ਜਾਣ, ਕੁਛ ਅਫਸਰ ਹੋ ਜਾਣ ਔਰ ਰਿਟਾਇਰ ਜੱਜ ਹਾਈਕੋਰਟ ਦਾ ਜਾਂ ਸੁਪਰੀਮ ਕੋਰਟ ਦਾ ਜੱਜ ਪੈ ਜੇ ਔਰ ਅਸੀਂ ਇਹਨੂੰ ਹੋਲਡ ਕਰ ਲੈਂਦੇ ਹਾਂ ਜੀ ਕੋਰਟ ਜੀ ਦੇ ਵਿੱਚ ਅਸੀਂ ਦਿੰਦੇ ਹਾਂ 1.5-2 ਸਾਲ ਵਾਸਤੇ ਹੋਲਡ ਕਰ ਲੈਂਦੇ ਹਾਂ ਔਰ ਕਮੇਟੀ ਬੈਠ ਜੇ ਔਰ ਕਮੇਟੀ ਜੋ ਫੈਸਲਾ ਚਾਹੇ ਜੀ ਕਮੇਟੀ ਇਹਨੂੰ ਵਾਪਸ ਕਰਨ ਦਾ ਚਾਹੇ, ਕਮੇਟੀ ਇਹਦੇ ਵਿੱਚ ਕੋਈ ਸੋਧ ਚਾਹੇ, ਕਮੇਟੀ ਇਹਦੇ ਵਿੱਚ ਕਿਸਾਨ ਦੇ ਭਲੇ ਵਾਸਤੇ ਕੋਈ ਚੀਜ਼ ਚਾਹੇ ਆਪਾਂ ਉਹ ਮੰਨ ਲਾਂਗੇ। ਇਹ ਵੀ ਸੁਝਾਅ ਜਿਹੜਾ ਹੈ ਸੈਂਟਰ ਸਰਕਾਰ ਨੇ ਦਿੱਤਾ ਸੀ ਕਿਸਾਨ ਜਥੇਬੰਦੀਆਂ ਉਸ ਚੀਜ਼ ਨੂੰ ਨਹੀਂ ਮੰਨੀਆਂ, ਹੁਣ ਨਾ ਤਾਂ ਸੁਪਰੀਮ ਕੋਰਟ ਦੀ ਮੰਨਦੀਆਂ ਤੇ ਨਾ ਇਸ ਗੱਲ ਨੂੰ ਮੰਨਦੀਆਂ ਤੇ ਨਾਲ ਜਿਹੜੀ ਮੀਟਿੰਗਾਂ ਵੀ ਕਰਦੇ ਨੇ ਤੇ ਨਾਲ ਸੰਘਰਸ਼ ਵੀ ਭਿੜ ਰੱਖਿਆ। ਮੀਟਿੰਗ ਜਦੋਂ ਆਉਂਦੀ ਹੈ ਉਹਦੇ ਬਾਅਦ ਕਹਿੰਦੇ ਅਸੀਂ ਸੜਕ ਬੰਦ ਕਰਾਂਗੇ, ਅੱਜ ਟੋਲ ਬੰਦ ਕਰਾਂਗੇ, ਅੱਜ ਗਿਰਾਵ ਕਰਾਂਗੇ, ਅੱਜ ਉਹ ਕਰਾਂਗੇ, ਮਤਲਬ ਨਾਲ ਪੈਰਲਰ ਆਪਦਾ ਕੰਮ ਵੀ ਚਲਾ ਰਹੇ ਨੇ ਜੀ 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 ਨਾਲ ਚਲਾ ਨਾਲ ਵੀ ਇਸ ਤਰ੍ਹਾਂ ਦੀ ਇੱਕ ਜਥੇਬੰਦੀਆਂ ਜਿਹੜੀ ਹੈ ਸਟੇਜ ਉੱਤੇ ਖੜ ਕੇ ਕਹਿੰਦੀਆਂ ਹੈ ਕਿ ਸਾਡਾ ਤਾਂ ਅਮਨ ਸ਼ਾਂਤੀ ਦੇ ਨਾਲ ਜਿਹੜਾ ਹੈ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ। ਹੁਣ ਤੁਸੀਂ ਆਪਦੇ ਮਤਲਬ ਤੁਹਾਨੂੰ ਮੀਡੀਆ ਜਿਹੜਾ ਹੈ ਤੁਹਾਨੂੰ ਗੁਰਲਾਲ ਜੀ ਸਾਰੀ ਚੀਜ਼ ਦਾ ਪਤਾ ਹੁੰਦਾ ਹੈ ਜੀ ਜੀ ਦਾ ਸਾਨੂੰ ਤਾਂ ਆਪਾਂ ਇੱਕ ਨਜ਼ਰ ਨਾਲ ਦੇਖਦੇ ਹਾਂ ਕਿ ਬੀਜੇਪੀ ਤੇ ਹੈਗੇ ਆ ਜੀ ਜੀ ਤੁਸੀਂ ਚਾਰੋਂ ਪਾਸੇ ਦੇਖਦੇ ਹੋ ਹਰੇਕ ਲੀਡਰ ਦੀ ਜਿਹੜੀ ਹੈ ਤੁਸੀਂ ਇੰਟਰਵਿਊ ਲੈਂਦੇ ਹੋ ਔਰ ਹਰੇਕ ਬੰਦੇ ਤੋਂ ਪੁੱਛਦੇ ਹੋ ਔਰ ਤੁਹਾਡੀ ਜਿਹੜਾ ਹੈ ਸਾਡੇ ਨਾਲ ਜ਼ਿਆਦਾ ਜਿਹੜਾ ਸਿਸਟਮ ਬਣਿਆ ਹੋਇਆ ਜੀ ਜੀ ਤਾਂ ਇਹਦੇ ਵਿੱਚ ਇਹਨਾਂ ਜਿਹੜੀ ਅਮਨ ਸ਼ਾਂਤੀ ਦੀ ਗੱਲ ਕਰਦੇ ਹਾਂ ਦੇਖੋ ਕਿਸ ਤਰ੍ਹਾਂ ਹੁਣ ਤੁਸੀਂ ਆਪ ਸਰਸੇ ਤੇ ਜਿਹੜੀ ਗੱਲ ਹੋਈ ਜਿਹੜਾ ਨਾਰੰਗ ਸਾਹਿਬ MLA ਇੱਕ ਲੋਕਾਂ ਦਾ ਚੁਣਿਆ ਜੀ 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 ਅਸੀਂ ਇਸ ਮੰਚ ਤੋਂ ਤੁਸੀਂ ਸਾਡੀਆਂ ਵੀਡੀਓਜ਼ ਦੇਖਿਓ ਆਨਲਾਈਨ ਪਿਆ ਸਾਰਾ ਕੁਝ, ਇਸ ਮੰਚ ਤੋਂ ਅਸੀਂ ਰੱਜ ਕੇ ਨਿਖੇਧੀ ਕੀਤੀ ਸੀ ਜਾਣੀ ਸਾਹਿਬ ਇਹ ਲੋਕਤੰਤਰ ਹੈ, ਕੋਈ ਕਿਸੇ ਨੂੰ ਕੋਈ ਹੱਕ ਨਹੀਂ ਦਿੰਦਾ, ਤੁਸੀਂ ਵਿਰੋਧ ਕਰਨਾ ਜ਼ਰੂਰ ਕਰੋ ਪਰ ਕਿਸੇ ਬੰਦੇ ਦੇ ਕੱਪੜੇ ਪਾੜ ਦੇਣੇ ਕੋਈ ਸਾਰਥਕਤਾ ਨਹੀਂ ਹੈ। ਅਸੀਂ ਰੱਜ ਕੇ ਨਿਖੇਧੀ ਕੀਤੀ ਸੀਗੀ। ਅਗੇਨ ਜਾਣੀ ਸਾਹਿਬ ਗੱਲ ਟਰੱਸਟ ਦੀ ਆ ਗਈ, ਕਿਤੇ ਕਿਸਾਨ ਜਥੇਬੰਦੀਆਂ ਦੇ ਵਿੱਚ ਟਰੱਸਟ ਨਹੀਂ ਬਿਲਡ ਹੋ ਰਿਹਾ। ਮੰਨ ਲਓ ਵੀ ਉਹ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਹੈ ਕਿ ਜਿੱਦਾਂ ਰੰਜਨ ਗੋਗੋਈ ਸਾਡੇ ਲਈ ਮਾਣਯੋਗ ਨੇ, ਉਹ ਸੁਪਰੀਮ ਕੋਰਟ ਦੇ ਜੱਜ ਸੀਗੇ, ਉਹ ਚੀਫ ਜਸਟਿਸ ਸੀ, ਉਹਨਾਂ ਨੂੰ ਜਦੋਂ ਰਿਟਾਇਰਮੈਂਟ ਤੋਂ ਬਾਅਦ ਆਪਦੇ ਹੱਕ 'ਚ ਫੈਸਲੇ ਕਰਾ ਕੇ ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਲਾ ਦਿੱਤਾ ਗਿਆ। ਉਹ ਚੀਜ਼ਾਂ ਜਿਹੜੀਆਂ ਟਰੱਸਟ ਚੱਕਦੀਆਂ ਕਿ ਜਿਹੜੀ ਕਮੇਟੀ ਹੋਣਗੇ ਉਹ ਸਰਕਾਰ ਦੇ ਬੰਦੇ ਆਪਦੇ ਹੋਣਗੇ ਔਰ ਸਾਡੇ ਖਿਲਾਫ਼ ਫੈਸਲਾ ਕਰਨਗੇ। ਆਹ ਜਿਹੜਾ ਟਰੱਸਟ ਹੈ ਨਾ, ਉਹ ਇਹ ਟਰੱਸਟ ਤੁਹਾਡੇ ਵਰਗੇ ਬੰਦੇ ਜਿਹੜੇ ਕਿਸਾਨ ਨੇ ਇਹਨਾਂ ਨੂੰ ਬਿਲਡ ਕਰਨਾ ਪੈਣਾ ਵਿੱਚ ਵਾਰ ਵਾਰ ਪੈ ਕੇ। ਸਾਡੇ ਵਾਲੇ ਕਹਾਵਤ ਆ, ਜੇ ਤੁਸੀਂ ਪਿੱਛੇ ਹਟ ਗਏ ਨਾ ਤਾਂ ਕੰਮ ਹੋਰ ਵਧੂਗਾ, ਤੁਹਾਡੇ ਪਏ ਬਗੈਰ, ਤੁਹਾਡੇ ਵਰਗੇ ਬੰਦੇ ਪਏ ਬਗੈਰ। ਚਾਹੇ ਮੈਂ ਗੱਲ ਪਾਰਟੀ ਦੀ ਨਹੀਂ ਕਰ ਰਿਹਾ, ਤੁਸੀਂ BJP ਲੀਡਰ ਹੈ, ਕੋਈ ਕਾਂਗਰਸ ਦੇ ਕੋਈ ਹੋਰ ਸਿਆਣੇ ਲੀਡਰ ਹੋਣਗੇ, ਮੁਲਾਇਮ ਸਿੰਘ ਜੀ ਹੈਗੇ ਆ, ਕੋਈ ਹੋਰ ਵਿੱਚ ਪੈ ਕੇ ਇਹ ਕੰਮ ਨਿਬੇੜਨਾ ਹੋਣਾ ਕਰਨਾ ਚਾਹੂਗਾ, ਨਹੀਂ ਤਾਂ ਕੰਮ ਖਰਾਬ ਹੋਊਗਾ। ਸਾਡੇ ਵਾਲੇ ਕਹਾਵਤ ਆ ਗੰਗਾਨਗਰ 'ਚ, ਕਿ ਛੋਰੀਆਂ ਗਰਭ ਸਾਹਿਬ ਤਾਂ ਬਾਬਾ ਬੁੱਢੜੀ ਕਿਵੇਂ ਲਾਵੇ। ਉਹ ਗੱਲ ਉੱਥੇ ਆ ਜਾਂਦੀ ਆ ਜੇ ਜੇ ਆਪਸ ਵਿੱਚ ਇਹਨਾਂ ਦਾ ਹੋਣਾ ਹੁੰਦਾ ਨਾ ਸਰਕਾਰ ਦਾ ਤੇ ਕਿਸਾਨਾਂ ਦਾ, ਤਾਂ ਹੁਣ ਕੰਮ ਨਿਬੜ ਜਾਣਾ ਸੀਗਾ। ਕੀ ਕਹਿਣਾ ਚਾਹੋਗੇ ਇੱਥੇ? ਨਹੀਂ, ਮੈਂ ਤਾਂ ਕਹਿਣਾ ਚਾਹੁੰਦਾ ਵੀ ਸਰਕਾਰ ਨੇ ਸਾਰੀਆਂ ਗੱਲਾਂ ਮੰਨੀਆਂ ਜੀ। ਸਰਕਾਰ ਨੇ ਵੀ ਕਹਿਤਾ, ਇਹ ਕਹਿੰਦੇ ਰੱਦ ਦੀ ਗੱਲ ਕਹਿੰਦੇ ਵੀ ਰੱਦ ਕਰੋ ਜੀ ਜੀ, ਸਰਕਾਰ ਨੇ ਇਹ ਵੀ ਕਹਿਤਾ ਵੀ ਅਸੀਂ ਇਹਨੂੰ ਹੋਲਡ ਕਰ ਲੈਂਦੇ ਹਾਂ ਤੇ ਇਹਨੂੰ ਔਰ ਟਾਈਮ ਦੇ ਦਿੰਦੇ ਹਾਂ, ਔਰ ਠੰਡੇ ਬਸਤੇ ਪਾ ਦਿੰਦੇ ਹਾਂ ਜੀ। ਔਰ ਚਲੋ ਇਹ ਕਾਨੂੰਨ ਇੱਕ ਵਿਵਸਥਾ ਹੈ ਜੀ ਜੀ, ਕਾਨੂੰਨ ਇੱਕ ਵਿਵਸਥਾ ਹੈ ਔਰ ਕਾਨੂੰਨ ਦੀ ਲੋੜ ਹੈ। ਇਹ ਇੱਕ ਡੱਬਾ ਹੈ, ਅਸੀਂ ਇਹਦੇ ਵਿੱਚ ਲੱਡੂ ਪਾਏ ਹੈ, ਅਸੀਂ ਇਹਦੇ ਡੱਬੇ ਵਿੱਚ ਲੱਡੂ ਕੱਢ ਲੈਂਦੇ ਹਾਂ, ਤੁਸੀਂ ਜਲੇਬੀ ਪਾ ਲਓ ਜੀ ਜੀ। ਪਾਣੀ ਦੀ ਤਾਂ ਲੋੜ ਹੈ, ਤੁਸੀਂ ਕਿਉਂ ਖਰਾਬ ਕਰਦੇ ਹੋ? ਡੱਬਾ ਤਾਂ ਚਾਹੀਦਾ, ਜੱਬੇ ਡੱਬੇ ਦੀ ਜ਼ਰੂਰਤ ਹੈ ਹੀ, ਜੀ ਜੀ ਕੱਢ ਲੈ, ਤੁਸੀਂ ਜਲੇਬੀ ਪਾ ਦਿਓ। ਜੋ ਜੋ ਕਿਸਾਨ ਹਿੱਤ ਦੇ ਵਿੱਚ ਅੱਛੀ ਪ੍ਰਪੋਜ਼ਲ ਦਿਓ। ਇੱਕ ਗੱਲ ਮੈਂ ਗੁਰਲਾਲ ਜੀ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਕਿਸਾਨ ਜਥੇਬੰਦੀਆਂ ਬੜੀ ਗੁੰਮਰਾਹ ਕਰ ਰਹੀ ਹਰੇਕ ਚੀਜ਼ ਦੇ ਵਿੱਚ, ਇਹ ਜਿਹੜੇ ਇਹਨਾਂ ਦੇ ਲੀਡਰ ਹੈ ਜੀ। ਸਟੇਜ ਤੇ ਕਹਿੰਦੇ ਜ਼ਮੀਨਾਂ ਅਡਾਣੀ ਲੈ ਜੂ, ਬਾਣੀ ਜ਼ਮੀਨਾਂ ਲੈ ਜੂਗਾ, ਸਾਡੀਆਂ ਜ਼ਮੀਨਾਂ ਚਲੀ ਜਾਣਗੀਆਂ, ਸਾਡੀ ਜਿਹੜੀ ਹੈ ਹੋਂਦ ਜਿਹੜੀ ਹੈ ਉਹ ਬਣੀ ਖੜੀ ਹੈ। ਤਾਂ ਕੋਈ ਜ਼ਮੀਨਾਂ ਕਿੱਥੋਂ ਲੈ ਜਾਣਗੀਆਂ? ਕੌਣ ਜ਼ਮੀਨ ਲੈ ਜਾ ਸਕਦਾ? ਅਡਾਣੀ ਅਬਾਣੀ ਕੋਈ ਜ਼ਮੀਨ ਲੈ ਜਾ ਸਕਦੇ? ਵੱਡੇ ਘਰਾਣੇ ਦੀ ਗੱਲ ਕਰਦੇ ਆ, ਉਹ ਵੱਡੇ ਘਰਾਣੇ ਕੋਈ ਅੱਜ ਦੇ ਜੀ, ਅੰਗਰੇਜ਼ਾਂ ਤੋਂ ਪਹਿਲੇ ਦੇ ਟਾਟਾ ਡਾਲਮੀਆ ਬਿੜਲਾ ਕਦੋਂ ਦੇ ਹੈ? ਵੱਡੇ ਘਰਾਣੇ ਇੱਕ ਅਲੱਗ ਕੰਮ ਕਰਦਾ, ਕਿਸਾਨੀ ਅਲੱਗ ਕਰ ਦਿੰਦਾ, ਸਾਰਿਆਂ ਦਾ ਅਲੱਗ ਅਲੱਗ ਪੈਸਾ ਅਲੱਗ ਅਲੱਗ ਕੀਤਾ, ਕਿਸੇ
ਇਹ ਸਾਡੀ ਚੈਨ ਹੈ ਕਿ ਉਹਦੇ ਵੱਡੇ ਘਰਾਣੇ ਵੀ ਚਾਹੀਦੇ ਆ, ਕਿਸਾਨ ਵੀ ਚਾਹੀਦੇ ਆ, ਮਜ਼ਦੂਰ ਵੀ ਚਾਹੀਦੇ ਆ, ਇੱਕ ਚੈਨ ਚੱਲ ਕੇ ਤਾਂ ਹੀ ਗੱਡੀ ਚੱਲਦੀ ਹੈ। ਟਰਸਟ ਵਿੱਚੋਂ ਅਗਰ ਅਸੀਂ ਜਾਨੀ ਸਾਹਿਬ ਟਰਸਟ ਉਹ ਜਿਹੜਾ ਵਿਸ਼ਵਾਸ ਹੈ ਨਾ ਉਹ ਤੁਹਾਡੇ ਵਰਗੇ ਲੋਕਾਂ ਨੂੰ ਕਿਸਾਨਾਂ ਨਾਲ ਬਹਿ ਕੇ ਫਿਰ ਉਧਰ ਜਾ ਕੇ ਉਹ ਜਿਹੜੇ ਚੰਗੇ ਵਿਚੋਲੇ ਹੁੰਦੇ ਨਾ ਵਿਆਹ ਵਾਲੇ ਉਹ ਕੁੜੀ ਵਾਲਿਆਂ ਵੱਲ ਵੀ ਜਾਂਦੇ ਤੇ ਮੁੰਡੇ ਵਾਲਿਆਂ ਵੱਲ ਵੀ ਜਾਂਦੇ ਆ, ਫਿਰ ਜਾਂਦੇ ਫਿਰ ਗੱਲ ਜਾ ਕੇ ਸਿਰੇ ਚੜ੍ਹਦੀ ਹੈ। ਜਿਹੜਾ ਵਿਸ਼ਵਾਸ ਜਾਨੀ ਸਾਹਿਬ ਤੁਹਾਡਾ ਪੈਠ ਹੈ, ਜੇ ਤੁਸੀਂ ਕਿਸਾਨ ਹੋ, ਤੁਸੀਂ ਜ਼ਿਮੀਦਾਰਾਂ 'ਚ ਵਿਚਰਦੇ ਹੋ, ਉਹਨਾਂ ਦੇ ਵਿੱਚ ਬਹਿ ਕੇ ਉਹਨਾਂ ਨੂੰ ਦੱਸੋ। ਮੈਂ ਅੱਗੇ ਇੱਕ ਕੁਐਸਚਨ ਪੁੱਛੂੰਗਾ ਜਿਹੜਾ ਬਹੁਤ ਵੱਡਾ ਖਦਸ਼ਾ ਆ, ਇੱਥੇ ਬੈਠੇ ਲੋਕਾਂ ਦਾ ਵੀ ਖਦਸ਼ਾ ਆ, ਉਹ ਐਪਸੀ ਮੰਡੀ ਤੋਂ ਆਪਾਂ ਬ੍ਰੇਕ ਤੋਂ ਬਾਅਦ ਲਵਾਂਗੇ। ਆਪਣੇ ਨਾਲ ਕਾਲਰ ਜੁੜ ਗਏ, ਕਾਲਰ ਲੈ ਕੇ ਆਪਾਂ ਅੱਗੇ ਵੱਧਦੇ ਹਾਂ। ਜੀ ਸਰ, ਕੌਣ ਸਾਹਿਬ ਬੋਲ ਰਹੇ ਹੋ? ਬਹੁਤ ਬਹੁਤ ਸਵਾਗਤ ਜਸ ਪੰਜਾਬੀ ਤੇ। ਮੈਂ ਜੀਤਜੀਤ ਸਿੰਘ ਢਿੱਲੋਂ ਬੋਲ ਰਿਹਾ। ਜੀ ਢਿੱਲੋਂ ਸਾਹਿਬ ਸਵਾਗਤ ਜੀ, ਜਾਨੀ ਸਾਹਿਬ ਆਪਣੇ ਨਾਲ ਜੁੜੇ ਹੋਏ ਹਾਂ, ਕੀ ਤੁਹਾਡਾ ਕੁਐਸਚਨ? ਅੱਛਾ ਗਿਆ ਰਾਵ ਸਾਹਿਬ, ਮੈਂ ਤੇਰੇ ਬਹੁਤ ਸ਼ੋ ਦੇਖਦਾ। ਜੀ ਜੀ ਧੰਨਵਾਦ। ਪਲੀਜ਼ ਲਿਸਨ ਟੂ ਮੀ ਬਿਕਾਜ਼ ਆਈ ਬੋਰਨ ਇਨ ਚਾਈਨਾ, ਆਈ ਡਸਨਟ ਸਪੀਕ ਵੈਰੀ ਗੁੱਡ ਪੰਜਾਬੀ। ਨੋ ਵਰੀ ਸਰ, ਨੋ ਵਰੀ। ਅੱਛਾ ਅੱਛਾ, ਇਹ ਮੈਂ ਤੁਹਾਨੂੰ ਦੱਸਦਾ ਵੀ ਜੋ ਵੀ ਤੁਸੀਂ ਕਰਦੇ ਜੋ ਜੋ ਤੁਸੀਂ ਸ਼ੋ ਕਰਦੇ ਜੋ ਜੀ, ਮੇਰੇ ਫਾਦਰ ਸਾਹਿਬ ਸੈਕਿੰਡ ਵਰਲਡ ਵਾਰ 'ਤੇ ਰਹੇ, ਉਹਨਾਂ ਦੀ ਡੈਥ ਹੋ ਗਈ, ਉਸ ਤੋਂ ਬਾਅਦ ਆਪਣੇ ਪੰਜਾਬ ਵਾਸਤੇ ਬੜਾ ਕੰਮ ਕੀਤਾ, ਪਰ ਜੋ ਅੱਜ ਮੋਦੀ ਸਾਹਿਬ ਕੰਮ ਕਰ ਰਹੇ ਨੇ ਸਾਡੇ ਸਿੱਖਾਂ ਵਾਸਤੇ, ਉਹ ਇੱਕ ਬਹੁਤ ਮਾੜਾ, ਇਹ ਬਹੁਤ ਮਾੜੀ ਚੀਜ਼ ਆ। ਪਰ ਤੁਸੀਂ ਇਸ ਚੀਜ਼ ਨੂੰ ਪ੍ਰੈਫਰੈਂਸ ਦਿੰਦੇ ਜੋ ਤੁਹਾਡਾ ਜਿਹੜਾ ਸ਼ੋਅ ਹੈ ਨਾ, ਅਤੇ ਜੋ ਸੁਰਜੀਤ ਸਿੰਘ, ਕੁਮਾਰ ਸਿੰਘ ਬੋਲ ਰਹੇ ਨੇ, ਉਹ ਸਿਰਫ ਇਹੋ ਬੋਲ ਰਹੇ ਨੇ ਕਿ ਜੋ ਸਾਡੇ ਸਿੱਖਾਂ ਵਾਸਤੇ ਇਹ, ਕਿਉਂਕਿ ਸਿੱਖਾਂ ਨੇ ਹਮੇਸ਼ਾ ਹੀ ਆਪਣੇ ਹਿੰਦੁਸਤਾਨ ਵਾਸਤੇ ਬੜਾ ਕੁਛ ਕੀਤਾ ਜੀ। ਸਿੱਖਾਂ ਨੇ ਹਿੰਦੂ ਸਾਡੇ ਗ੍ਰੈਂਡ ਫਾਦਰ ਹਿੰਦੁਸਤਾਨ ਤੇ, ਮਾਈ ਫਾਦਰ ਵਾਜ ਇਨ ਸੈਕਿੰਡ ਵਰਲਡ ਵਾਰ, ਮਾਈ ਫਾਦਰ, ਪਰ ਮੈਂ ਢਿੱਲੋਂ ਸਾਹਿਬ ਆਪਣਾ ਪ੍ਰੋਗਰਾਮ ਅੱਜ ਖੇਤੀ ਕਾਨੂੰਨਾਂ ਬਾਰੇ ਨੇ, ਇਹ ਸੀਨੀਅਰ ਲੀਡਰ ਨੇ ਭਾਰਤੀ ਜਨਤਾ ਪਾਰਟੀ ਦੇ ਗਵਰਨਮੈਂਟ ਚ ਮੰਤਰੀ ਵੀ ਪ੍ਰਕਾਸ਼ ਸਿੰਘ ਵਾਲਾ ਨਾਲ, ਇਹ ਜਿਹੜੇ ਭਾਈ ਇਹ ਜੋ ਬੋਲ ਰਹੇ ਨੇ ਨਾ ਇਹ ਗਲਤ ਬੋਲ ਰਹੇ ਨੇ, ਕਿਉਂਕਿ ਇਹ ਬੋਲ ਰਹੇ ਨੇ ਇਸ ਵੇਲੇ ਇਹ ਨੇ ਅਮਰੀਕਾ ਦੇ ਵਿੱਚ ਜੋ ਸਾਡਾ ਉੱਥੇ ਹਾਲ ਧੋ ਰਿਹਾ ਉਹ ਸਾਡਾ ਬੁਰਾ ਹਾਲ ਧੋ ਰਿਹਾ। ਥੈਂਕ ਯੂ ਭਾਜੀ, ਥੈਂਕ ਯੂ। ਅਗੇਨ ਜਿਹੜੇ ਕਾਲਰਸ ਨੇ ਉਹਨਾਂ ਦੇ ਨਿੱਜੀ ਵਿਚਾਰ ਹੋ ਸਕਦੇ ਨੇ, ਅਗਲਿਆਂ ਦੀ ਫੀਲਿੰਗਸ ਹੋ ਸਕਦੇ। ਜਾਨੀ ਸਾਹਿਬ, ਮੈਂ ਤੁਹਾਨੂੰ ਕੁਐਸਚਨ ਕਰ ਰਿਹਾ ਸੀਗਾ ਕਿ ਜਿਹੜਾ ਟਰੱਸਟ ਆ, ਟਰੱਸਟ, ਮੈਂ ਤੁਹਾਨੂੰ ਇੱਕ ਮੋਟੀ ਜਿਹੀ ਗੱਲ ਕਰਦਾ। ਸਾਡੀ ਵੀ ਆਰਟ ਦੀ ਦੁਕਾਨ ਹੈ 1962-63 ਦੀ ਪਦਮਪੁਰ ਮੰਡੀ ਦੇ ਵਿੱਚ। ਏ ਪੀ ਐਮ ਸੀ ਮੰਡੀ ਦੀ ਆਪਾਂ ਗੱਲ ਕਰ ਲਈਏ, ਜਿਹੜੇ ਖਦਸ਼ੇ ਆ, ਬਹੁਤ ਵੱਡੇ ਖਦਸ਼ੇ ਜਾਨੀ ਸਾਹਿਬ, ਉਹ ਇਹ ਹੈ ਕਿ ਬਾਹਰਲਾ ਜਿਹੜਾ ਵੱਡਾ ਘਰਾਣਾ ਆ ਕੇ ਬਰਾਬਰ ਆਪਦੀ ਖਰੀਦ ਚਾਲੂ ਕਰ ਲਊਗਾ। ਪਹਿਲੇ ਸਾਲ ਮਤਲਬ ਸਾਡੇ ਵੱਲ ਨਰਮਾ ਹੁੰਦਾ ਆ, ਸਰੋਂ ਹੁੰਦੀ ਆ, ਤੁਸੀਂ ਵੀ ਦੇਖਿਆ ਹੋਣਾ, ਕਣਕ ਆਪਾਂ ਕਣਕ ਲਾ ਲੈਂਦੇ ਹਾਂ, ਤੁਹਾਡੇ ਵੀ ਸਾਡੇ ਵੀ, ਉਹ ਜਿਹੜਾ ਆੜ੍ਹਤੀਏ ਦੀ ਬੋਲੀ ਲੱਗਦੀ ਆ ਉਹ 5000, ਇੱਕ ਮੋਟਾ ਜਿਹਾ ਨੰਬਰ ਦੇ ਰਿਹਾ ਮੈਂ, 5000 ਰੁਪਈਏ ਕੁਇੰਟਲ। ਉਹ ਕਹੂਗਾ ਜੀ 7000 ਰੁਪਈਏ ਤਾਂ ਹੁਣੀ ਤੁਹਾਨੂੰ ਅਦਾਇਗੀ ਦਿੰਦਾ, ਤੁਹਾਡੀ ਤੋਲ ਵੀ ਹੁਣੀ ਜਾਂਦੇ, ਤੁਹਾਨੂੰ ਬੈਠਣ ਦਾ ਵੀ ਨਹੀਂ, ਤਾਂ ਚਲੋ ਜੀ। ਜਿਹੜਾ ਕਿਸਾਨ ਆ ਉਹਦੇ ਵੱਲ ਚਲਾ ਜੂਗਾ, ਠੀਕ ਹੈ, ਉਹਦੇ ਵੱਲ ਚਲਾ ਜੂਗਾ, ਅਤੇ ਉਸ ਤੋਂ ਬਾਅਦ ਦੂਜੇ ਸਾਲ ਫਿਰ ਉਹ ਵੱਧ ਕੇ ਦੇਣਗੇ, ਠੀਕ ਹੈ। ਉਸ ਤੋਂ ਬਾਅਦ ਕੀ ਹੋਊਗਾ ਕਿ ਜਿਹੜੇ ਏ ਪੀ ਐਮ ਸੀ ਮੰਡੀਆਂ ਜਿਹੜੀਆਂ ਆਪਣੀਆਂ ਕ੍ਰਿਸ਼ੀ ਉਪਜ ਮੰਡੀਆਂ ਉਹ ਖਤਮ ਹੋ ਜਾਣਗੀਆਂ, ਕਿਉਂਕਿ ਅਗਲਿਆਂ ਨੇ ਵੀ ਰੋਟੀ ਖਾਣੀ, ਉਹ ਕੋਈ ਹੋਰ ਕਾਰੋਬਾਰ ਕਰ ਲੈਣਗੇ। ਫਿਰ ਆਹ ਜਦੋਂ ਮੰਡੀਆਂ ਖਤਮ ਹੋ ਗਈਆਂ, ਕਾਰਪੋਰੇਟ ਘਰਾਣੇ ਆ ਕੇ ਕਹਿਣਗੇ ਵੀ ਅਸੀਂ 2000 ਰੁਪਏ ਕੁਇੰਟਲ ਦੇਣਾ, ਤੁਸੀਂ ਦੇਣੀ ਦਿਓ, ਨਹੀਂ ਜਿੱਥੇ ਮਰਜ਼ੀ ਜਾਓ, ਫਿਰ ਬੰਦਾ ਜਾਊਗਾ ਕਿੱਧਰ? ਆਹ ਖਦਸ਼ਾ, ਇਹ ਕਿੱਦਾਂ ਦੂਰ ਕੀਤਾ ਜਾ ਸਕਦਾ? ਗੁਰਰਾਜੀਆ ਦੇ ਵਿੱਚ ਨਾ ਇਹ ਗੱਲ ਨਹੀਂ ਹੈਗੀ ਜੀ। ਦੇਖੋ, ਕੋਈ ਇੱਕ ਮਤਲਬ ਜਿਹੜੀ ਗੱਲ ਕਹਿੰਦੇ ਆ ਕਿ ਪੈਰਲਰ ਮੰਡੀ, ਪੈਰਲਰ ਮੰਡੀ ਦੀ ਗੱਲ ਨਹੀਂ ਹੈ ਜੀ। ਸਰਕਾਰਾਂ ਨੂੰ ਚਿੰਤਾ ਪਤਾ ਗੁਰਲਾਲ ਜੀ ਕੀ ਹੈ ਜੀ, ਕਿ ਅੱਜ ਅਸੀਂ ਜਿਹੜੀ ਹੈ ਕਣਕ ਔਰ ਝੋਨਾ ਜਿਹੜੀ ਫਸਲ ਲਾ ਰਹੇ, ਅੱਜ ਕਣਕ ਜਿਹੜੀ ਹੈ ਇੰਨੀ ਐਕਸੈਸ, ਇੰਨੀ ਫਾਲਤੂ ਹੋ ਚੁੱਕੀ ਹੈ ਕਿ ਅੱਜ ਅਗਰ ਪੰਜਾਬ 'ਚ ਦੇਖੋ ਤਾਂ ਉਹ ਸੜ ਰਹੀ ਹੈ। 6 ਸਾਲ ਦਾ ਸਟੋਕ ਅੱਜ ਕਣਕ ਦਾ ਪਿਆ ਹੈ। ਹੁਣ ਸਰਕਾਰ ਨੇ ਐਮ ਐਸ ਪੀ ਦੇ ਨਾਲ ਉਹ ਖਰੀਦ ਲੈਣੀ ਹੈ। ਕਿਸਾਨ ਬੜਾ ਸੋਹਲ ਹੋ ਗਿਆ, ਕਿਸਾਨ ਨੂੰ ਮਤਲਬ ਕਿ ਹਨੇਰੇ 'ਚ ਕਿਸਾਨ ਦੇਖਦਾ ਵੀ ਮੈਂ ਸਰੋਂ ਬੀਜਾਂਗਾ, ਮੂੰਗ ਬੀਜਾਂਗਾ, ਮੇਰੀ ਵਿਕੇ ਕਿ ਨਾ ਵਿਕੇ, ਉਹਨੂੰ ਪਤਾ ਹੈ ਕਿ ਮੈਂ ਕਣਕ ਬੀਜਾਂਗਾ ਤੇ ਸਰਕਾਰ ਨੇ ਚੱਕ ਲੈਣੀ ਹੈ, ਮੈਂ ਝੋਨਾ ਬੀਜਾਂਗਾ ਸਰਕਾਰ ਨੇ ਚੱਕ ਲੈਣੀ ਹੈ। ਤਾਂ ਉਹ ਜਿਹੜੀ ਅੱਜ ਕਣਕ ਇੰਨੀ ਢੇਰ ਲੱਗਿਆ ਪਿਆ ਹੈ, ਉਹ ਕਣਕ ਗਲ ਰਹੀ ਹੈ, ਸੜ ਰਹੀ ਹੈ, ਉਹ ਸਾਡਾ ਹਜ਼ਾਰਾਂ ਕਰੋੜਾਂ ਰੁਪਇਆ ਦਾ ਜਿਹੜਾ ਨੁਕਸਾਨ ਹੁੰਦਾ ਗਲੇ ਔਰ ਸੜਨ ਨਾਲ, ਔਰ ਉਹਦੇ ਵਿੱਚ ਐਫ ਸੀ ਆਈ ਜਿਹੜੀ ਹੈ, ਉਹਦੇ ਵਿੱਚ ਇੱਕ ਕਰਪਸ਼ਨ ਬਹੁਤ ਵੱਡੀ ਕਰਪਸ਼ਨ ਹੈ, ਉਹ ਜਿਹੜੀ ਕਰਪਸ਼ਨ ਹੈ ਜਿਹੜਾ ਨੁਕਸਾਨ ਹੈ। ਸੁਣੋ ਜੀ, ਨਾ ਤਾਂ ਸਟੇਟ ਸਰਕਾਰ ਦੀ ਕਿਸੇ ਜੇਬ ਤੋਂ ਜਾਣਾ, ਨਾ ਸੈਂਟਰ ਸਰਕਾਰ ਦੀ ਜੇਬ ਤੋਂ ਜਾਣਾ, ਉਹ ਨੁਕਸਾਨ ਦੀ ਭਰਪਾਈ ਸਾਡੇ ਲੋਕਾਂ ਤੋਂ ਹੀ ਹੋਣਾ, ਹਿੰਦੁਸਤਾਨ ਦੇ ਲੋਕਾਂ ਤੋਂ ਹੀ ਹੋਣਾ, ਸਾਡੇ ਵਿੱਚ ਟੈਕਸ ਲੱਗਣਾ, ਮਹਿੰਗਾਈ ਹੋਣੀ ਹੈ। ਇਸ ਕਰਕੇ ਸਰਕਾਰ ਇੱਕ ਹੈ ਕਿ ਇੱਕ ਪ੍ਰਾਈਵੇਟ ਮੰਡੀ ਬਰਾਬਰ ਪੈਰਲਰ ਮੰਡੀ ਨਹੀਂ ਖੁੱਲ ਜਾਣੀ। ਇਹਦੇ ਵਾਸਤੇ ਕੀ ਹੈ ਕਿ ਦੇਖੋ ਕਿ ਅਸੀਂ ਕਣਕ ਝੋਨੇ ਤੋਂ ਬਾਹਰ ਆਉਣਾ, ਐਮ ਐਸ ਪੀ ਜਿਹੜੀ ਹੈ ਗਰੰਟੀ
ਹੋਣੀ ਸਾਡੇ ਵਾਸਤੇ ਜ਼ਰੂਰੀ ਹੈ। ਪਹਿਲੀ ਇੱਕ ਤਾਂ ਗੱਲ ਮੈਂ ਕਹਿ ਦਾਂ ਵੀ ਜਿਹੜੇ ਕਿਸਾਨ ਜਥੇਬੰਦੀਆਂ ਗੱਲ ਕਰੀ ਹੈ, ਸਰਕਾਰ ਕਰੀ ਹੈ, ਇਹਦੇ ਨਾਲ ਹੱਲ ਨਹੀਂ ਹੈ। ਗੁਰਲਾਲ ਜੀ ਤੁਸੀਂ ਵੀ ਖੇਤੀਬਾੜੀ ਕਰਦੇ ਹੋ, ਤੁਹਾਡੇ ਵੀ ਖੇਤੀ ਹੋਣੀ ਹੈ, ਤੁਸੀਂ ਸਾਰੇ ਸਮਝਦੇ ਹੋ। ਜੀ ਜੀ ਜਦੋਂ ਹਿੰਦੁਸਤਾਨ ਕ੍ਰਿਸ਼ੀ ਦੇਸ਼ ਹੈ, ਕ੍ਰਿਸ਼ੀ ਸੂਬਾ ਹੈ, ਜਦੋਂ ਤੱਕ ਕ੍ਰਿਸ਼ੀ ਨੀਤੀ ਨਹੀਂ ਬਣੇਗੀ, ਕ੍ਰਿਸ਼ੀ ਆਯੋਗ ਨਹੀਂ ਬਣੇਗਾ, ਜਦੋਂ ਤੱਕ ਸਾਡਾ ਭਲਾ ਨਹੀਂ ਹੋਣ ਵਾਲਾ। ਕ੍ਰਿਸ਼ੀ ਨੀਤੀ ਮਤਲਬ, ਕ੍ਰਿਸ਼ੀ ਨੀਤੀ ਦੇ ਵਿੱਚ ਹੈ ਕਿ ਅਸੀਂ 140 ਕਰੋੜ ਲੋਕ ਕਿੰਨਾ ਕੁ ਅਨਾਜ ਖਾਣ, ਅਨਾਜ ਸਾਨੂੰ ਖਪਤ ਹੈ ਕਿੰਨੀ, ਸਾਡੀ ਪਸ਼ੂਆਂ ਦੀ ਪੋਲਟਰੀ ਦੀ ਕਿੰਨਾ, ਸਾਡੇ ਆਪਦੇ ਦੇਸ਼ ਦੇ ਵਿੱਚ ਖਪਤ ਹੈ, ਸਾਨੂੰ ਓਨੀ ਉਹ ਚੀਜ਼ ਲਾ ਕੇ ਐਕਸੈਸ ਜਿਹੜੀ ਚੀਜ਼ ਹੈ, ਕਿਉਂਕਿ ਬਾਹਰ ਡਿਮਾਂਡ ਹੈ, ਸਾਨੂੰ ਉਹ ਲੈਣੀ ਚਾਹੀਦੀ ਹੈ। ਜਾਣੀ ਸਾਹਿਬ ਤੁਸੀਂ ਗੱਲ ਬਹੁਤ ਚੰਗੀ ਕਰ ਰਹੇ ਹੋ ਕਿ ਕ੍ਰਾਪ ਡਾਇਵਰਸੀਫਿਕੇਸ਼ਨ। ਮੈਂ 2 ਵਾਰ ਇੰਟਰਵਿਊ ਕਰ ਚੁੱਕਾ ਡਾਕਟਰ ਸਰਦਾਰਾ ਸਿੰਘ ਜੋਲ, ਬਹੁਤ ਵਧੀਆ ਉਹਨਾਂ ਨੇ ਐਕਸਪਲੇਨ ਕੀਤਾ ਕਿ ਉਹ ਵੀ ਜ਼ਰੂਰੀ ਹੈ, ਖਾਸ ਕਰਕੇ ਆਪਣੇ ਪੂਰੇ ਪੰਜਾਬ ਅਤੇ ਆਪਣੇ ਏਰੀਆ ਦਾ ਪਾਣੀ ਥੱਲੇ ਜਾ ਰਿਹਾ। ਤੁਸੀਂ ਆਪਾਂ ਰੁਕਣਾ ਪੈ ਰਿਹਾ ਇੱਕ ਛੋਟੀ ਜਿਹੀ ਬ੍ਰੇਕ ਲਈ, ਉਸ ਤੋਂ ਬਾਅਦ ਆਪਾਂ ਕੰਟੀਨਿਊ ਕਰਦੇ, ਬਹੁਤ ਸੋਹਣੀ ਡਿਸਕਸ਼ਨ ਹੈ। ਦਰਸ਼ਕੋ ਸਾਡੇ ਨਾਲ ਜੁੜੇ ਹੋਏ ਨੇ ਮਾਣਯੋਗ ਸੁਰਜੀਤ ਕੁਮਾਰ ਜਿਆਣੀ, ਬਹੁਤ ਸੋਹਣਾ ਐਲਾਬਰੇਟ ਕਰ ਰਹੇ। ਆਪਾਂ ਰੁਕਣਾ ਪੈ ਰਿਹਾ ਇੱਕ ਛੋਟੀ ਜਿਹੀ ਬ੍ਰੇਕ ਲਈ, ਇੱਦਾਂ ਹੀ ਬਣੇ ਰਹੋ ਜਸ ਪੰਜਾਬੀ ਦਾ। ਸਵਾਗਤ ਜੀ ਤੁਹਾਡਾ ਸਾਰਿਆਂ ਦਾ ਫੇਰ ਪ੍ਰੋਗਰਾਮ ਓਪਨ ਪਲੇਟਫਾਰਮ ਜਸ ਪੰਜਾਬੀ ਦੇ ਮੰਚ ਤੋਂ। ਸਾਡੇ ਨਾਲ ਬਣੇ ਹੋਏ ਨੇ ਮਾਣਯੋਗ ਸੁਰਜੀਤ ਕੁਮਾਰ ਜਿਆਣੀ ਜੀ। ਜਿਆਣੀ ਸਾਹਿਬ, ਆਪਾਂ ਉੱਥੋਂ ਹੀ ਫੇਰ ਸ਼ੁਰੂ ਕਰਾਂਗੇ। ਆਪਣੇ ਨਾਲ ਡਾਕਟਰ ਸਾਹਿਬ ਜੁੜ ਗਏ ਨੇ, ਇਹ ਐਗਰੀਕਲਚਰ ਯੂਨੀਵਰਸਿਟੀ ਨਾਲ ਬਿਲੋਂਗ ਕਰਦੇ, ਹਿਸਾਰ ਅਤੇ ਲੁਧਿਆਣਾ ਨਾ, ਪਰ ਹੁਣ ਇੱਥੇ ਸ਼ਿਕਾਗੋ ਰਹਿੰਦੇ। ਬਹੁਤ ਸੋਹਣੇ ਆਪਦੇ ਕੁਐਸਚਨ ਪੁੱਛ ਦਿੰਦੇ, ਪਹਿਲਾਂ ਇਹਨਾਂ ਨੂੰ ਲੈ ਕੇ ਅੱਗੇ ਵਧਦੇ ਹਾਂ ਜੀ। ਡਾਕਟਰ ਬਾਜਵਾ, ਤੁਸੀਂ ਔਨ ਏਅਰ ਹੋ, ਜਿਆਣੀ ਸਾਹਿਬ ਵੀ ਆਪਣੇ ਨਾਲ ਜੁੜੇ ਹੋਏ ਹਾਂ, ਬਹੁਤ ਬਹੁਤ ਸਵਾਗਤ ਜੀ ਤੁਹਾਡਾ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਗੁਰਲਾਲ ਜੀ, ਔਰ ਮੇਰੇ ਵੱਲੋਂ ਜਿਆਣੀ ਸਾਹਿਬ ਨੂੰ ਵੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਇਹਨਾਂ ਦਾ। ਇਹਨਾਂ ਦੀ ਪਾਰਟੀ ਦੀ ਗਵਰਨਮੈਂਟ ਹੈ ਜੀ ਜੀ, ਔਰ ਇਹ ਸਾਡੀ ਸਟੇਟ ਚੋਂ ਚੰਗੇ ਸੁਲਝੇ ਲੀਡਰ ਹੈ ਬੀਜੇਪੀ ਦੇ, ਔਰ ਮੈਂ ਇਹਨਾਂ ਨੂੰ ਕੁਛ ਨਿੱਕੇ ਨਿੱਕੇ ਸਵਾਲ ਕਰਨੇ ਆ, ਜੋ ਅੱਜ ਦੇ ਹਾਲਾਤ ਕਿਸਾਨੀ ਤੇ ਚੱਲ ਰਿਹਾ ਔਰ ਜਿਹੜੀ ਸਿਆਸਤ ਚੱਲ ਰਹੀ ਹੈ ਜੀ। ਪਹਿਲਾਂ ਤਾਂ ਮੇਰਾ ਇਹ ਹੈ ਕਿ ਜਿਹੜਾ ਮੁੱਦਾ ਚੱਲ ਰਿਹਾ, ਇਹ 2-3 ਪਾਰਟ 'ਚ ਅਸੀਂ ਕਰਕੇ ਵੇਖਣਾ, ਔਰ ਮੈਂ ਇਹਨਾਂ ਕੋਲੋਂ ਸਵਾਲ ਲੈਣੇ ਆ। ਇੱਕ ਤਾਂ ਇਹ ਜਿਹੜਾ ਕਿਸਾਨਾਂ ਦਾ ਮੁੱਦਾ, ਇਹਦੀ ਸਬਸਟਾਂਸ ਹੈ ਜੀ, ਜੀ ਇਹਨਾਂ ਨੇ, ਮੈਂ ਹੁਣੇ ਇਹਨਾਂ ਨੇ ਇੱਕ ਗੱਲ ਕਹੀ ਬਈ ਇਹ ਇੱਕ ਡੱਬਾ ਹੈ, ਵੀ ਡੱਬੇ ਨੂੰ ਰੱਖ ਲਓ, ਇਹਦੇ 'ਚ ਲੱਡੂ ਪਾਏ ਆ, ਕੋਈ ਬੰਦਾ ਇਹਦੇ 'ਚ ਜਲੇਬੀ ਪਾ ਦੇ, ਕੋਈ ਇਹਦੇ 'ਚ ਰਸਗੁੱਲੇ ਪਾ ਦੇ, ਤਾਂ ਫੈਸਲਾ ਹੋ ਜਾਊਗਾ ਜੀ ਜੀ। ਉਹਦੇ 'ਤੇ ਮੇਰਾ ਪਹਿਲਾ ਇਹਨਾਂ 'ਤੇ ਸਵਾਲ ਹੈ ਅੱਗੇ ਜਾਣ ਤੋਂ, ਬਈ ਅਗਰ ਇਹ ਡੱਬੇ ਦਾ ਮਤਲਬ ਇਹ ਹੈ ਕਿ ਬਿੱਲਾਂ ਦੇ ਸਕੈਲੀਟਨ ਦਾ ਭਾਵ ਹੈ ਇਹਨਾਂ ਦਾ ਜੀ ਜੀ ਜੀ, ਉਹ 3 ਜਾਂ 4 ਬਿੱਲ ਹੈ। ਮੈਂ ਇਹ ਕਹਿੰਦਾ, ਮੈਨੂੰ ਜਿਆਣੀ ਸਾਹਿਬ ਦੱਸ ਦੇਣ ਵੀ ਅਸੀਂ ਉਹਨਾਂ ਦੇ ਨਾਂ ਬਿੱਲਾਂ ਦੇ ਸੇਮ ਰੱਖ ਲੈਂਦੇ ਹਾਂ, ਥੱਲਿਓ ਜਿੰਨੇ ਇਹਨਾਂ ਦੇ ਆਰਟੀਕਲ ਕਲਾਸ ਸਬ ਕਲਾਸ ਓਨੀਆਂ ਲੈਣਾ ਰੱਖ ਲੈਂਦੇ ਹਾਂ ABC ਕਰਕੇ, ਔਰ ਉਹਦੇ ਤੋਂ ਜਿਹੜੇ ਕਿਸਾਨ ਹੈ ਜਿਹਨਾਂ ਨੂੰ ਇਹ ਕਹਿ ਰਹੇ ਹੈ ਵੀ ਉਹ ਸਾਨੂੰ ਦੱਸਦੇ ਨੇ ਕਿ ਦੱਸਦੇ ਨਹੀਂ, ਅਗਰ ਅਸੀਂ ਉਹ ਡੱਬੇ ਦੇ ਇਹਨਾਂ ਦਾ ਡੱਬਾ ਰੱਖ ਕੇ ਸਕੈਲੀਟਨ ਰੱਖ ਕੇ ਅਸੀਂ ਉੱਥੇ ਆਰਟੀਕਲ ਤੇ ਦੂਜਿਆਂ ਦੇ ਵਿੱਚ ਉਹ ਖਾਨੇ 'ਚ ਭਰ ਦਈਏ ਤੇ ਇਹ ਮੰਨ ਜਾਣਗੇ ਜੀ? ਇਹਦਾ ਇਹ ਮੈਨੂੰ ਜਵਾਬ ਦੇਣ, ਅਗਲਾ ਫਿਰ ਮੈਂ ਇਹਨਾਂ ਨੂੰ ਪੁੱਛ ਲੈਂਦਾ ਅੱਗੇ, ਮੈਂ ਹੋਲਡ ਕਰਦਾ ਜੀ। ਜਾਣੀ ਸਾਹਿਬ ਸਮਝ ਆ ਗਈ ਸਾਰੀ ਕੁਐਸਚਨ ਦੀ? ਆ ਗਏ ਹਾਂਜੀ ਹਾਂਜੀ, ਕੀ ਕਹਿਣਾ ਚਾਹੋਗੇ ਜਾਣੀ ਸਾਹਿਬ? ਦੇਖੋ ਇਹ ਚੀਜ਼ ਨਾ ਉਦਾਹਰਨ ਤੌਰ ਤੇ ਹੈ ਜੀ ਜੀ, ਕਾਨੂੰਨ ਇੱਕ ਵਿਵਸਥਾ ਹੈ ਜੀ, ਕੋਈ ਚੀਜ਼ ਲਾਗੋ ਕਾਨੂੰਨ ਉਹਦੇ ਵਿੱਚ ਆਪਾਂ ਨੂੰ ਚਾਹੀਦਾ ਹੀ ਹੈ ਜੀ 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 ਜੀ। ਕਿਸਾਨ ਜਥੇਬੰਦੀਆਂ ਜੋ ਪ੍ਰਪੋਜ਼ਲ ਅੱਛੀ ਕਿਸਾਨਾਂ ਦੇ ਹਿੱਤ ਵਿੱਚ ਜੋ ਵੀ ਹੈ ਜੀ, ਉਹ ਲਿਆਣ ਆਪਾਂ ਉਹਨੂੰ ਲਾਗੂ ਕਰ ਦਿੰਦੇ ਹਾਂ ਜੀ ਜੀ, ਕਾਨੂੰਨਾਂ ਦੇ ਜੀ ਜੀ ਜੀ। ਗੱਲ ਇਹ ਕਹਿਣਦੀ ਹੈ ਜੀ ਜੀ ਜੀ, ਤੁਹਾਨੂੰ ਉਹ ਮਤਲਬ ਕਿਸਾਨ ਹਿੱਤ ਦੀ ਕੋਈ ਵੀ ਗੱਲ ਹੈ ਕਿਸੇ ਤਰ੍ਹਾਂ ਦਾ ਵੀ, ਔਰ ਮੈਂ ਵੀ ਇਹ ਪੁੱਛਣਾ ਚਾਹੁੰਦਾ ਜਿਵੇਂ ਆਪਣੇ ਸਾਹਮਣੇ ਕ੍ਰਿਸ਼ੀ ਮਾਹਿਰ ਤੁਹਾਡੇ ਸਾਹਮਣੇ ਹੁਣ ਸਰਦਾਰ ਸਾਹਿਬ ਗੱਲ ਕਰ ਰਹੇ ਸੀਗੇ ਜੀ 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 ਜੀ, ਕਿ ਇਹ ਪਹਿਲਾਂ ਤਾਂ ਇਸ ਕਾਨੂੰਨਾਂ ਦੇ ਵਿੱਚ ਇਹ ਹੀ ਦੱਸ ਦੇਣ ਥੋੜ੍ਹੀ ਜਿਹੀ ਕਿ ਜ਼ਮੀਨ ਕੋਈ ਲੈ ਕੇ ਜਾ ਸਕਦਾ, ਸਾਡੀ ਜ਼ਮੀਨ ਅਡਾਣੀ ਅਬਾਣੀ ਲਿਜਾ ਸਕਦੇ ਨੇ, ਕਿਸੇ ਦੀ ਹਿੰਮਤ ਹੈ? ਉਹ ਖਦਸ਼ਾ ਮੈਂ ਤੁਹਾਡੇ ਨਾਲ ਜਿਹੜਾ ਕੰਟਰੈਕਟ ਬੇਸ ਦਾ ਹੋਊਗਾ ਨਾ, ਜਿਹੜਾ ਉਹਨਾਂ ਦੇ ਕੰਟਰੈਕਟ ਵਾਲਾ ਰੂਲ ਹੈ, ਉਹਦੇ ਵਿੱਚ ਬਹੁਤ ਲੋਕਾਂ ਨੂੰ ਇਹ ਹੈ, ਔਰ ਦੂਸਰਾ ਜਿਹੜਾ ਹੈਗਾ ਆ ਆਪਣੇ ਐਸੈਂਸ਼ੀਅਲ ਕਮਿਊਨਿਟੀ ਦੇ ਵਿੱਚ, ਉਹ 'ਚ ਖਦਸ਼ੇ ਹੋਰ ਹੈ। ਪਹਿਲਾਂ ਆਪਾਂ ਬਾਜਵਾ ਸਾਹਿਬ ਨੂੰ ਫਿਨਿਸ਼ ਕਰ ਲਈਏ, ਫਿਰ ਆਪਾਂ ਉੱਧਰ ਚੱਲਦੇ ਹਾਂ ਜੀ। ਬਾਜਵਾ ਸਾਹਿਬ, ਸੈਕਿੰਡ ਕੁਐਸਚਨ। ਸੈਕਿੰਡ ਇਹ ਹੈ ਜੀ, ਦੇਖੋ ਹੁਣ ਇਹ ਕਹਿ ਰਹੇ ਹਾਂ ਵੀ ਅਸੀਂ ਤਾਂ ਬੈਠਦੇ ਹਾਂ, ਸਭ ਕੁਛ ਕਰਦੇ ਹਾਂ, ਕਿਸਾਨ ਕੁਛ ਨਹੀਂ ਕਹਿੰਦੇ, ਅਸੀਂ ਅਮੈਂਡਮੈਂਟ ਕਰਨ ਨੂੰ ਤਿਆਰ ਹਾਂ, ਹੋਲਡ ਰੱਖ ਦਿਆਂਗੇ। ਮੇਰਾ ਇਹਨਾਂ ਕੋਲ ਇੱਕ ਪੰਜਾਬੀ ਦੀ ਕਹਾਵਤ ਹੈ, ਪੰਚਾਂ ਦਾ ਕਿਹਾ ਸਿਰ ਮੱਥੇ ਪ੍ਰਣਾਲਾ ਉੱਥੇ ਦਾ ਉੱਥੇ ਜੀ ਜੀ। ਉੱਥੋਂ ਮੇਰਾ ਭਾਵ ਇਹ ਹੈ ਵੀ ਜਿਆਣੀ ਸਾਹਿਬ ਤੁਸੀਂ ਬੜੇ ਸਿਆਣੇ ਸਿਆਸਤਦਾਨ ਜੇ, ਇਹ ਪਾਰਲੀਮੈਂਟ ਨੇ ਬਿੱਲ ਪਾਸ ਕੀਤੇ ਹੈ, ਇੱਕ ਵਾਰੀ ਪਾਰਲੀਮੈਂਟ ਇਹ ਨਿਕਲ ਜਾਵੇ, ਮੁੜ ਕੇ 273 MP ਨਾ ਆਉਣ ਕਿਸੇ ਦੇ ਨਾਂ ਇਹ ਪਾਸ ਹੋਵੇ, ਸੋ ਇਸ ਕਰਕੇ ਉਹ ਕਿਸਾਨ ਸਮਝਦੇ ਹੈ
ਉਹ ਤਾਂ ਹੀ ਕਹਿੰਦੇ ਆ ਵੀ ਇਹਨਾਂ ਨੂੰ ਪਹਿਲਾਂ ਹਟਾ ਲਓ, ਲੋਕਾਂ ਦੀ ਗੱਲ ਹੈ, ਲੋਕ ਨਹੀਂ ਚਾਹੁੰਦੇ ਇਹ ਹਟਾ ਲਓ ਦੁਬਾਰਾ ਲਿਖ ਲਓ। ਔਰ ਤੀਜਾ ਹੁਣ ਇਹਨਾਂ ਨੂੰ ਇਹ ਹੈ ਕਿ ਇਹ ਬੀਜੇਪੀ ਨੂੰ ਰਿਪ੍ਰਜੈਂਟ ਕਰਦੇ ਆ ਪੰਜਾਬ 'ਚ। ਜੀ ਜੀ ਜੀ। ਵੈਸੇ ਤਾਂ ਮੈਂ ਸਾਰੇ ਐਮ ਐਲ ਏ ਨੂੰ ਕਹਿੰਦਾ ਹਰ ਪਾਰਟੀ ਦੇ ਨੂੰ ਵੀ ਆਪਣੀ ਕੰਸਟੀਚੁਐਂਸੀ ਜਾਣ, ਹਰਿਆਣੇ 'ਚ ਜਾਣ, ਉੱਥੋਂ ਵਾਲੇ ਯੂਪੀ ਵਾਲੇ ਜਾਣ, ਦੂਜੇ ਇਹ ਆਪਣੀ ਕੰਸਟੀਚੁਐਂਸੀ 'ਚ ਸਰਵੇ ਕਰਾਉਣ ਵੀ ਇਹ ਜਿਹੜੇ ਸਾਡੇ ਲੋਕ ਹੈ ਇਹ ਕਿਸਾਨਾਂ ਬਿੱਲਾਂ ਦੇ ਨਾਲ ਹੈ ਕਿ ਨਹੀਂ ਹੈ। ਅਗਰ ਇਹਨਾਂ ਦੇ ਲੋਕ ਪੰਜਾਬ ਦੇ ਇਹ ਫਾਜ਼ਿਲਕਾ ਕੰਸਟੀਚੁਐਂਸੀ ਦੇ ਇਹਨਾਂ ਦੇ ਨਾਲ ਨਹੀਂ ਗਏ, ਇਹ ਦਿੱਲੀ ਜਾ ਕੇ ਦੱਸ ਦੇਣ ਵੀ ਮੇਰੀ ਕੰਸਟੀਚੁਐਂਸੀ ਦੇ ਲੋਕ ਤਾਂ ਇਹਨੂੰ ਨਹੀਂ ਮੰਨਦੇ। ਸੋ ਇਹ ਨਿੱਕੇ ਨਿੱਕੇ ਸਵਾਲ ਹੈ, ਇਹ ਬਹੁਤ ਸਿੰਪਲ ਕਰਕੇ ਇਹ ਦੱਸ ਰਹੇ ਹੈ, ਇੰਨੇ ਸਿੰਪਲ ਨਹੀਂ ਹੈ। ਇਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਹੀ ਹੋਣਾ ਹੈ, ਪਾਰਲੀਮੈਂਟ ਤੋਂ ਬਾਹਰ ਨਾ ਸੁਪਰੀਮ ਕੋਰਟ ਇਹਨਾਂ ਨੂੰ ਕੈਂਸਲ ਕਰ ਸਕਦਾ ਹੈ। ਇਹਦਾ ਪਾਰਟੀ ਦੀ ਮੈਜੋਰਟੀ ਕੋਲ ਹੀ ਜਾਣਗੇ ਔਰ ਉੱਥੋਂ ਇਹ ਕਰਕੇ ਫਿਰ ਅੱਗੇ ਗੱਲ ਚੱਲੇਗੀ। ਬਾਜਵਾ ਸਾਹਿਬ, ਜਿਆਣੀ ਸਾਹਿਬ ਇੱਕ ਹੋਰ ਕਹਿ ਰਿਹਾ ਕਿ ਜਿਹੜਾ ਲੋਕਾਂ ਦਾ ਡਰ ਹੈ, ਲੋਕਾਂ ਦਾ ਡਰ ਇਹ ਹੈ ਕਿ ਸਾਡੀਆਂ ਜ਼ਮੀਨਾਂ ਚਲੇ ਜਾਣਗੀਆਂ, ਉਹ ਕਿਸ ਬੇਸ ਤੇ ਕਹਿ ਰਿਹਾ, ਮਾੜਾ ਜਿਹਾ ਐਲਾਬੋਰੇਟ ਕਰੋਗੇ ਉਸ ਚੀਜ਼ ਨੂੰ? ਦੇਖੋ ਜਿਹੜੀ ਮੈਂ ਉਹ ਬਿੱਲ ਬਹੁਤ ਚੰਗੀ ਤਰ੍ਹਾਂ ਪੜ੍ਹੇ ਹੈ, ਉੱਥੇ ਕੋਈ ਡਾਇਰੈਕਟਲੀ ਨਹੀਂ ਲਿਖਿਆ ਵੀ ਜ਼ਮੀਨ ਚਲੀ ਜਾਏਗੀ, ਪਰ ਜ਼ਮੀਨ ਕਿਵੇਂ ਚਲੇ ਜਾਏਗੀ ਮੈਂ ਤੁਹਾਨੂੰ ਦੱਸਦਾ ਜੀ। ਜਦੋਂ ਇਹ ਅਮਰੀਕਾ 'ਚ ਬਿੱਲ 30-40 ਸਾਲ ਪਹਿਲਾਂ ਲੱਗੇ ਸੀਗੇ, ਇਹ ਜਿਹੜੀ ਖੇਤੀ ਹੈ ਇਹ ਇੰਨੀ ਮਹਿੰਗੀ ਹੋ ਜਾਏਗੀ ਕਰਨੀ ਕਾਰਪੋਰੇਟ ਦੇ ਲਿਹਾਜ਼ ਨਾਲ, ਮੁੜ ਕੇ ਜੇ ਕੋਈ ਫਸਲਾਂ ਦਾ ਬਿੱਲ ਨਹੀਂ ਹੈ, ਕੋਈ ਉਹਨਾਂ ਦਾ ਪ੍ਰਾਈਸ ਨਹੀਂ ਹੈ, ਕੋਈ ਮਿਨੀਮਮ ਸਪੋਰਟ ਪ੍ਰਾਈਸ ਨਹੀਂ ਹੈ, ਉਹ ਲੋਕ ਕਿੱਥੇ ਵੇਚਣਗੇ ਜੀ? ਸੋ ਇਹ ਹੈ ਉਹਨਾਂ ਦਾ ਖਰਚਾ। ਬਾਕੀ ਇਹ ਚੀਜ਼ ਹੈ ਕਿ ਇੰਡੀਅਨ ਸਿਸਟਮ 'ਚ ਜਿਹੜਾ ਸਾਡਾ ਪੋਲੀਟੀਸ਼ੀਅਨ ਹੈ ਉਹ ਇਹਨੂੰ ਗੱਲ ਨੂੰ ਬਹੁਤ ਸਿੰਪਲ ਜੀ ਬਣਾ ਦਿੰਦਾ, ਇੰਨੀ ਸਿੰਪਲ ਗੱਲ ਨਹੀਂ ਹੈ। ਈਵਨ ਪੜ੍ਹੇ ਲਿਖੇ ਲੋਕਾਂ ਨੂੰ ਇਹਨਾਂ ਦੀ ਚੀਜ਼ ਨਹੀਂ ਸਮਝ ਆ ਰਹੀ, ਆਮ ਐਮ ਐਲ ਏ ਦੇ ਸਿਰ ਤੋਂ ਇਹ ਬਾਹਰ ਦੀ ਗੱਲ ਹੈ। ਮਾਫ ਕਰਨਾ ਮੈਨੂੰ, ਮੈਂ ਇਹਨਾਂ ਦੇ ਸਾਰਿਆਂ ਦਾ ਆਦਰ ਮਾਨ ਕਰਦਾ, ਸਾਰੇ ਐਮ ਐਲ ਏ ਦਾ ਕਰਦਾ, ਪਰ ਇੰਨੀ ਇਹ ਬੜੀ ਸੋਚ ਵਾਲੀ ਗੱਲ ਹੈ ਜੀ। ਜੀ ਜੀ, ਧੰਨਵਾਦ ਬਾਜਵਾ ਸਾਹਿਬ, ਤੁਸੀਂ ਟਾਈਮ ਕੱਢਿਆ। ਹਾਂਜੀ, ਓਕੇ, ਧੰਨਵਾਦ। ਹੋਰ ਕੋਈ ਕੁਐਸਚਨ ਹੈ ਤੁਹਾਡੇ ਕੋਲ? ਧੰਨਵਾਦ ਜੀ। ਜੀ ਜਿਆਣੀ ਸਾਹਿਬ, ਕਾਲਾਂ ਬਹੁਤ ਜੁੜ ਗਈਆਂ, ਆਪਾਂ ਆਪਣੀ ਗੱਲ ਇੱਕ ਵਾਰ ਕਰਕੇ ਕਲੀਅਰ ਕਰ ਲਈਏ। ਜਿਹੜੇ ਖਦਸ਼ੇ ਨੇ ਉਹ ਇਹਨਾਂ ਨੂੰ ਦੇਖਿਆ, ਕਲਾਸ ਬਾਈ ਕਲਾਸ, ਕਲਾਸ ਬਾਈ ਕਲਾਸ, ਗੱਲ ਉੱਥੇ ਆ ਕੇ ਟਿਕ ਜਾਂਦੀ ਹੈ, ਟਰੱਸਟ, ਵਿਸ਼ਵਾਸ। ਤੁਸੀਂ, ਤੁਹਾਨੂੰ, ਤੁਹਾਡੇ ਨਾਲ ਲੋਕ ਖੁੱਲ੍ਹ ਕੇ ਕਿਉਂ ਗੱਲ ਕਰ ਰਹੇ ਹੋ? ਕਿਉਂਕਿ ਤੁਸੀਂ ਇੱਕ ਸੁਲਝੇ ਅਤੇ ਲੀਡਰ ਹੋ, ਅਤੇ ਖਾਸ ਕਰਕੇ ਕਿਸਾਨੀ ਨਾਲ ਜੁੜੇ ਹੋਏ, ਤੁਹਾਡਾ ਆਪਦਾ ਫਾਰਮ ਹੈਗਾ, ਤੁਹਾਨੂੰ ਪਤਾ ਸਵੇਰੇ ਉੱਠ ਕੇ ਕੀ ਹੋਣਾ, ਔਰ ਉਸ ਤੋਂ ਬਾਅਦ ਤੁਹਾਨੂੰ ਪਤਾ ਜੇ ਤੁਸੀਂ ਤਾਂ ਬਹੁਤ ਵੱਡੇ ਜ਼ਿਮੀਂਦਾਰ ਹੋ, ਜਿਹੜੇ ਛੋਟੇ ਜ਼ਿਮੀਂਦਾਰ ਹੈ, ਘਰ ਦੇ ਵਿੱਚ ਵਿਆਹ ਆ ਜਾਵੇ, ਰੋਗ ਆ ਜਾਵੇ, ਭੋਗ ਆ ਜਾਵੇ, ਸੋਗ ਆ ਜਾਵੇ, ਬੰਦਾ ਉੱਠ ਕੇ ਅੜਤੀ ਕੋਲ ਜਾਂਦਾ ਨਾ, ਜੇ ਤਾਂ ਉਹਦੇ ਕੋਲ ਪੈਸੇ ਪਏ ਆ ਤਾਂ ਲੈ ਲੈਂਦਾ, ਜੇ ਨਹੀਂ ਤਾਂ ਉਹ ਉਧਾਰੇ ਲੈ ਲੈਂਦਾ, ਦੇ ਦਿੰਦਾ ਆ, ਠੀਕ ਹੈ ਨਾ। ਉਹਨੂੰ, ਕਿਸਾਨਾਂ ਨੂੰ ਇਹ ਡਰ ਹੈ ਕਿ ਜੇ ਕਾਰਪੋਰੇਟ ਘਰਾਣੇ ਅੱਜ ਸਾਡੇ ਕੋਲ ਖਰੀਦ ਕੇ ਅੱਜ ਉਹ ਕੈਸ਼ ਬਣੀ ਦੇ ਗਏ, ਉਸ ਤੋਂ ਬਾਅਦ ਸਾਰਾ ਸਾਲ ਪਿਆ, 6 ਮਹੀਨੇ ਪਏ ਫਸਲ ਆਉਣ ਤੱਕ, ਅਸੀਂ ਕਿਹੜੀ ਮਾਂ ਨੂੰ ਵਾਸੀ ਕਹਿਣਾ? ਇਹ ਖਦਸ਼ੇ ਤੁਸੀਂ ਦੂਰ ਕਰੋ ਜੀ, ਬਾਕੀ ਗੱਲਾਂ ਛੱਡੋ। ਗੁਰਰਾਜ ਜੀ, ਗੱਲ ਸੁਣੋ, ਮੈਂ ਦੱਸਣਾ ਤੁਹਾਨੂੰ ਪਹਿਲੀ। ਹਾਂਜੀ ਹਾਂਜੀ। ਜਿਹੜੀ ਚੀਜ਼ ਦੀ ਸ਼ੋਰਟੇਜ ਹੁੰਦੀ ਹੈ ਜੀ, ਉਹਦਾ ਭਾਅ ਵੱਧ ਜਾਂਦਾ ਹੈ। ਤੁਸੀਂ ਰਾਜਸਥਾਨ ਦੇ ਹੋ ਤੇ ਗਵਾਰਾ 35-36 ਹਜ਼ਾਰ ਰੁਪਇਆ ਕੁਇੰਟਲ ਗਵਾਰਾ ਵਿਕਿਆ। ਹਾਂਜੀ, ਉਹ ਕਾਠ ਦੀ ਹਾਂਡੀ ਚੜੀ ਸੀ ਇੱਕ ਵਾਰ। ਹਾਂਜੀ, ਗੱਲ ਹੈ ਹਾਂਜੀ, ਜਿਹੜੀ ਚੀਜ਼ ਸ਼ੋਰਟੇਜ ਹੁੰਦੀ ਹੈ, ਜਿਹੜੀ ਹੁਣ ਪੰਜਾਬ ਦੇ ਵਿੱਚ ਰੇਤਾ ਵਿਕੀ ਜਾਂਦਾ ਹੈ, ਕਣਕ ਦੇ ਬਾਹਰ ਰੇਤਾ ਵਿਕੀ ਜਾਂਦਾ ਪੰਜਾਬ 'ਚ, ਉਹ ਜਿਹੜੀ ਚੀਜ਼ ਦੀ ਸ਼ੋਰਟੇਜ ਹੁੰਦੀ ਹੈ ਉਹ ਚੀਜ਼ ਮਹਿੰਗੀ ਹੁੰਦੀ ਹੈ। ਗੱਲ ਕੀ ਹੈ ਕਿ ਨੀਤੀ ਦਾ ਹੋਣਾ ਬਹੁਤ ਜ਼ਰੂਰੀ ਹੈ। ਜਦੋਂ ਤੱਕ ਸਾਡੇ ਹਿੰਦੁਸਤਾਨ ਦੇ ਕ੍ਰਿਸ਼ੀ ਨੀਤੀ ਨਹੀਂ ਬਣਦੀ ਨਾ, ਉਦੋਂ ਤੱਕ ਸਾਡੇ ਕਿਸੇ ਕਿਸਾਨ ਦਾ ਭਲਾ ਨਹੀਂ ਹੋ ਸਕਦਾ। ਕ੍ਰਿਸ਼ੀ ਨੀਤੀ ਦਾ ਮਤਲਬ ਕਿ 140 ਕਰੋੜ ਲੋਕਾਂ ਨੂੰ ਕਿੰਨੀ ਸਾਡੀ ਖਪਤ ਹੈ, ਆਪਦੇ ਕੋਲ ਕਿੰਨੀ ਖਪਤ ਹੈ, ਪਸ਼ੂ ਦੀ, ਪੋਲਟਰੀ ਦੀ ਕਿੰਨੀ ਖਪਤ ਹੈ। ਉਹਦੇ ਬਾਅਦ ਕੀ ਹੈ ਕਿ ਉਸ ਤੋਂ ਜ਼ਿਆਦਾ ਖੈਸ ਅਸੀਂ ਕਣਕ ਵਗੈਰਾ ਜੋ ਜ਼ਿਆਦਾ ਹੁੰਦੀ ਹੈ ਉਹ ਨਾ ਬਿਜਾ ਕੇ ਅਸੀਂ ਜਿਹੜੀ ਚੀਜ਼ ਦੀ ਡਿਮਾਂਡ ਹੈ, ਜਿਵੇਂ ਤੇਲ ਦੀ ਡਿਮਾਂਡ ਹੈ, ਜਿਹੜੇ ਅੱਜ ਕੱਲ੍ਹ ਦਵਾਈਆਂ ਦੇ ਵਾਸਤੇ ਬੜੀ ਚੀਜ਼ਾਂ, ਦੇਖੋ ਕਿਸਾਨ ਪੈਦਾ ਹਰ ਇੱਕ ਚੀਜ਼ ਕਰ ਸਕਦਾ ਜੀ, ਕਿਸਾਨ ਮਿਹਨਤੀ ਹੈ, ਕਿਸਾਨ ਪੈਦਾ ਕਰ ਸਕਦਾ, ਕਿਸਾਨ ਮਾਰਕੀਟਿੰਗ ਨਹੀਂ ਕਰ ਸਕਦਾ ਜੀ। ਜਿਸ ਤਰ੍ਹਾਂ ਕੀ ਹੈ ਕਿ ਝੋਨਾ ਔਰ ਇਸ ਤੋਂ ਬਾਹਰ ਨਿਕਲ ਵਾਸਤੇ ਕੜੀ ਹੈ, ਔਰ ਇਹਦੇ ਵਿੱਚ ਜਿਵੇਂ ਇਹ ਕਹਿੰਦੇ ਨੇ ਕਾਨੂੰਨ, ਕਾਲੇ ਕਾਨੂੰਨ, ਮੈਨੂੰ ਦੱਸੋ, ਕੰਟੈਕਟ ਫਾਰਮਿੰਗ ਦੀ ਗੱਲ ਤੁਸੀਂ ਕਰ ਰਹੇ ਸੀ, ਉਹ ਕੰਟੈਕਟ ਫਾਰਮ ਮੇਰੀ ਮਰਜ਼ੀ ਹੈ, ਉਸ ਕਾਨੂੰਨ ਤੇ ਮੈਨੂੰ ਕੋਈ ਫੋਰਸਲੀ ਨਹੀਂ ਕਰ ਰਿਹਾ ਕਿ ਮੈਂ ਕੰਟੈਕਟ ਦਿਆਂ ਨਾ ਦਿਆਂ। ਮੈਂ ਅੱਜ ਅਸੀਂ ਕੰਟੈਕਟ ਫਾਰਮਿੰਗ ਅੱਜ ਦੇ ਕਰ ਰਹੇ ਹਾਂ, ਮੇਰਾ ਦਾਦਾ ਵੀ ਕਰਦਾ ਸੀ, ਮੇਰਾ ਪੜਦਾਦਾ ਵੀ ਕਰਦਾ ਸੀ, ਮੇਰਾ ਪਿਓ ਵੀ ਕੀਤੀ ਹੈ, ਉਹ ਜਿਹੜੇ ਅੱਜ ਬਾਹਰ ਬੈਠੇ ਨੇ ਸਾਡੇ ਸਿੱਖ ਭਰਾ, ਜਿੰਨੇ ਵੀ ਸਾਡੇ ਭਰਾ ਬੈਠੇ ਨੇ, ਸਾਰੇ ਪਿੱਛੇ ਕੰਟੈਕਟ ਫਾਰਮਿੰਗ ਠੇਕੇ ਦੇ ਰੱਖੀ ਜ਼ਮੀਨਾਂ ਜੀ ਜੀ, ਤੇ ਜ਼ਮੀਨਾਂ ਦੇ ਠੇਕੇ ਦੇ ਰੱਖੇ, ਕੋਈ ਜ਼ਮੀਨ ਦਾ ਕਬਜ਼ੇ ਦੀ ਗੱਲ ਨਹੀਂ ਹੈ, ਉਹਦੇ ਵਿੱਚ ਗੱਲ ਕੀ ਹੈ ਕਿ ਫਸਲ ਦੀ ਗੱਲ ਹੈ, ਅਗਲੇ ਸਾਲ ਅਗਲਾ ਬਦਲਣਾ ਚਾਹੋ ਤਾਂ ਬਦਲ ਲੈ, ਉਸ ਤੋਂ ਜ਼ਿਆਦਾ ਦੇਵੇ ਤੇ ਦੇ ਦੇਵੇ, ਕੰਟੈਕਟ ਇਸ ਇਹਨਾਂ ਕਾਨੂੰਨਾਂ ਦੇ ਵਿੱਚ ਇਹ ਕਾਨੂੰਨ ਹੈ ਹੀ ਨਹੀਂ ਜੀ, ਕੋਈ ਫੋਰਸਲੀ ਨਹੀਂ ਕਰ ਰਿਹਾ, ਜਾਂ ਤਾਂ ਕਹਿੰਦੇ ਨੇ ਕਿਸੇ ਨੂੰ ਫੋਰਸਲੀ ਹੋਵੇ ਵੀ ਤੁਸੀਂ ਠੇਕੇ ਤੇ ਦੇਣੀ ਦੇਣੀ ਹੈ, ਤਾਂ ਮੰਨੀਏ ਵੀ ਮੈਂ ਤਾਂ ਖੇਤੀ ਖੁਦ ਕਰਨਾ ਚਾਹੁੰਦਾ ਸੀ ਜੀ, ਕਾਨੂੰਨ ਮੈਨੂੰ ਖੇਤੀ ਨਹੀਂ ਕਰਨ ਦਿੰਦਾ, ਤਾਂ ਗੱਲ ਹੈ।
ਹੁਣ ਜਿਹੜੀ ਸਟੋਕੇਜ ਦੀ ਗੱਲ ਕਰਦੇ ਹੋ, ਸਾਡੇ ਕੋਲ ਉਸ ਟਾਈਮ 1955 ਦੇ ਵਿੱਚ ਸਟੋਕੇਜ ਦਾ ਕਾਨੂੰਨ ਬਣਿਆ ਸੀਗਾ ਤੇ ਅੱਜ ਤਾਂ ਕਾਨੂੰਨ ਨਹੀਂ ਬਣਿਆ ਨਵਾਂ, ਉਹਦੇ ਵਿੱਚ ਸੋਧ ਕੀਤੀ ਗਈ ਹੈ ਕਿ ਅੱਜ ਸਾਨੂੰ ਸਟੋਕ ਦੀ ਲੋੜ ਹੈ ਕਿ ਨਹੀਂ, ਸਾਡਾ ਸੌਦਾ ਬਾਹਰ ਪਿਆ। ਔਰ ਉਸ ਟਾਈਮ ਕੀ ਹੈ ਕਿ ਅਸੀਂ ਸੀਜ਼ਨਲ ਸਬਜ਼ੀ ਖਾਂਦੇ ਸੀਗੇ, ਅੱਜ ਅਸੀਂ ਬਿਨਾਂ ਸੀਜ਼ਨਲ ਸਬਜ਼ੀਆਂ ਖਾਣਾ ਚਾਹੁੰਦੇ ਹਾਂ। ਕੱਦੂ ਦਾ ਟਾਈਮ ਨਾ ਹੋਵੇ ਤਾਂ ਸਾਨੂੰ ਕੱਦੂ ਚੰਗਾ ਲੱਗਦਾ, ਜੋ ਫਰੂਟ ਦਾ ਸੀਜ਼ਨ ਨਾ ਹੋਵੇ ਉਹ ਸਾਨੂੰ ਦੂਜਾ ਚੰਗਾ ਲੱਗਦਾ। ਇਸ ਵਾਸਤੇ ਕੋਲਡ ਸਟੋਰ ਹੈ, ਸਾਨੂੰ ਸਟੋਕੇਜ ਦੀ ਜ਼ਰੂਰਤ ਹੈ। ਕਦੇ ਵੀ ਕੋਈ ਸਰਕਾਰ, ਕੋਈ ਅੱਜ ਮੋਦੀ ਸਾਹਿਬ ਸਰਕਾਰ ਨੇ, ਕੱਲ ਨੂੰ ਕੋਈ ਹੋਰ ਆਏਗੀ, ਕਦੇ ਕੋਈ ਸਰਕਾਰ ਨਹੀਂ ਚਾਹੁੰਦੀ ਕਿ ਮੇਰੀ ਕਿਸਾਨੀ ਫੇਲ ਹੋਵੇ, ਮੇਰਾ ਦੇਸ਼ ਜਿਹੜਾ ਹੈ ਬੈਕਫੁੱਟ ਤੇ ਜਾਵੇ। ਕਦੇ ਕੋਈ ਚਾਹੁੰਦਾ? ਹਰੇਕ ਜਿਹੜਾ ਕੁਰਸੀ ਤੇ ਬੈਠਾ ਹੈ ਉਹ ਹਰ ਹਮੇਸ਼ਾ ਚਾਹੁੰਦਾ ਕਿ ਮੇਰੇ ਲੋਕ ਰਹਿਣ। ਇਸ ਕਰਕੇ ਚੀਜ਼ਾਂ ਬਣਾਈ ਗਈਆਂ, ਇਹਦੇ ਵਿੱਚ ਦਿੱਕਤ ਕੀ ਹੈ? ਕਾਨੂੰਨ ਉਹ ਮਾੜਾ ਹੁੰਦਾ ਹੈ ਕਿ ਜਿਹੜਾ ਫੋਰਸਲੀ, ਕਾਨੂੰਨ ਤਾਂ ਕਾਲਾ ਕਾਨੂੰਨ ਤੇ ਇੰਦਰਾ ਗਾਂਧੀ ਲੈ ਕੇ ਆਈ ਸੀ, ਤੁਹਾਨੂੰ ਵੀ ਪਤਾ, ਜਿਹੜਾ ਸਰਪਲਸ ਐਕਟ ਲੈ ਕੇ ਆਈ ਸੀ ਧੱਕੇ ਨਾਲ, ਜਿਹੜੀ ਸਾਨੂੰ ਜ਼ਮੀਨਾਂ ਅੰਗਰੇਜ਼ਾਂ ਨੇ ਆਬਾਦ ਕਰਕੇ ਦਿੱਤੀ, ਅੰਗਰੇਜ਼ਾਂ ਨੇ ਕਿਹਾ ਵੀ ਇਹ ਜ਼ਮੀਨਾਂ ਤੁਸੀਂ ਆਬਾਦ ਕਰਨੀ ਹੈ, ਉਹਦੇ ਵਿੱਚ ਜਿਹੜੀ ਸਰਪਲਸ ਐਕਟ ਸਾਡੇ ਕੋਲ ਖੋਈਆਂ ਗਈਆਂ। ਜੀ ਜਾਨੀ ਸਾਹਿਬ, ਜਾਨੀ ਸਾਹਿਬ ਇੱਕ ਨਾ ਇੱਕ ਕਾਲ ਆਪਾਂ ਲੈਂਦੇ, ਉਸ ਤੋਂ ਬਾਅਦ ਆਪਾਂ ਬ੍ਰੇਕ ਲੈ ਕੇ ਫਿਰ ਆਪਾਂ ਅੱਗੇ ਨਹੀਂ ਲਾਵਾਂਗੇ। ਜੀ ਸਤਿ ਸ਼੍ਰੀ ਅਕਾਲ ਪੰਨੂ ਸਾਹਿਬ, ਤੁਸੀਂ ਓਨਰ ਹੋ, ਕੌਣ ਸਾਹਿਬ ਬੋਲ ਰਿਹਾ ਜੀ? ਮੈਂ ਪਾਲ ਸਿੰਘ ਬੋਲ ਰਿਹਾ ਇੱਥੋਂ ਕੈਲੀਫੋਰਨੀਆ ਤੋਂ। ਜੀ ਪਾਲ ਸਿੰਘ ਜੀ, ਦੋਨਾਂ ਮਹਾਨ ਹਸਤੀਆਂ, ਇਹ ਮਹਾਨ ਬੀਜੇਪੀ ਦੇ ਲੀਡਰ, ਮੈਂ ਆਨ ਏਅਰ। ਜੀ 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 ਪਾਲ ਸਿੰਘ ਜੀ, ਤੁਸੀਂ? ਹਾਂਜੀ ਹਾਂਜੀ, ਪਹਿਲੇ ਤੇ ਮੈਂ ਇਹਨਾਂ ਨੂੰ ਨਮਸਕਾਰ ਤੇ ਸਤਿ ਸ਼੍ਰੀ ਅਕਾਲ ਕਰਨਾ ਚਾਹਾਂਗਾ ਬੀਜੇਪੀ ਲੀਡਰ ਸਾਹਿਬ ਨੂੰ, ਸਤਿ ਸ਼੍ਰੀ ਅਕਾਲ। ਕਿਉਂਕਿ ਜਿਹੜਾ ਦੇਖੋ ਜਿਹੜਾ ਇਹ ਕਿਸਾਨੀ ਜਿਹੜਾ ਮੁੱਦਾ ਬਣਿਆ, ਮੈਂ ਇੰਨਾ ਸਿਆਣਾ ਨਹੀਂ ਹੈਗਾ, ਮੈਂ ਨਾ ਫਾਰਮਰ ਦੇ ਨਾਲ, ਅੱਜ ਮੈਂ ਯਾਉ ਤੇ ਪੜ੍ਹ ਲਿਆ ਸੀ ਕਿ ਉਹ ਜਿਹੜੇ ਫਾਰਮਰ ਹੈਗੇ ਨੇ ਉਹ ਪਾਰਲੀਮੈਂਟ ਪਹੁੰਚੇ ਗਏ। ਜੀ ਜੀ ਜੀ, ਤੇ ਇਸ ਕਰਕੇ ਜਿਹੜਾ ਹੈਗਾ, ਮੈਂ ਤੇ ਇਹਗਾ ਕਿ ਮੈਂ ਇਸ ਵਕਤ ਕੈਲੀਫੋਰਨੀਆ ਦਾ ਤੇ ਇਹ ਦੇਖਣਾ ਵਾ ਕਿ ਜਿਹੜਾ ਇੰਡੀਆ ਦਾ ਇੰਨਾ ਵਰਕ ਆਵਰਸ, ਇੰਨਾ ਜਿਹੜਾ ਡੀਜ਼ਲ ਫੁੱਕ ਰਿਹਾ, ਅਨਨੈਸੈਸਰੀ, ਜਿਹੜੀ ਕੀ ਹਾਲਤ ਕੀ ਹੋ ਰਹੀ ਹੈ। ਜੀ ਜੀ, ਜੇ ਉਹਨਾਂ ਨੇ ਦੇਖੋ, ਅਨਿਲ ਜੋਸ਼ੀ ਜੀ ਇਸ ਪ੍ਰੋਗਰਾਮ ਚ ਆਏ ਸਨ। ਜੀ ਆਏ ਸੀ, ਆਏ ਸਨ, ਉਹਨਾਂ ਨੇ ਬੜੀ ਸੋਹਣੀ ਤਰੀਕੇ ਨਾਲ ਉਹਨਾਂ ਨੇ ਬਲਕਿ ਬਿੱਲ ਵੀ ਜਿਹੜੀ ਸਮਝਾਇਆ, ਇਹ ਜਿਹੜਾ ਬਿੱਲ ਹੈ ਕਿਸਾਨਾਂ ਦੇ ਕੁਛ ਹਿੱਤ ਵਾਸਤੇ ਹੈ, ਕੁਛ ਜਿਹੜੇ ਵੀ ਡਿਫਰੈਂਸਿਸ ਹਨ ਉਹ ਸਰਕਾਰ ਦੇ ਨਾਲ ਬੈਠ ਕੇ ਨਜਿੱਠੇ ਜਾਣ। ਜੀ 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 ਜੀ, ਬਹੁਤ ਬਹੁਤ ਧੰਨਵਾਦ ਪਾਲ ਸਿੰਘ ਜੀ। ਹਾਂ ਹਾਂ ਬਿਲਕੁਲ, ਮੈਂ ਇੱਕ ਮਿੰਟ, ਲੈਟ ਮੀ ਕੰਪਲੀਟ। ਇਹਨਾਂ ਨੇ ਬੀਜੇਪੀ ਨੇ ਉਹਦੇ ਤੇ ਵੀ ਦੋਸ਼ ਲਾ ਕੇ ਉਹਨੂੰ ਪਾਰਟੀ ਚ ਕੱਢਤਾ। ਜੀ ਜੀ, ਐਸੋ ਕੋਈ ਕਹਾਣੀ ਆਏਗੀ, ਕੌਣ ਆਖੇ ਰਾਣੀ ਅੱਗਾ ਟੱਕ। ਜੀ, ਜੋ ਗੌਰਮੈਂਟ ਨੇ ਉਹ ਤੋਂ ਪਾਸ ਕਰਤਾ ਉਹ ਕਿਸੇ ਦੀ ਸੁਣ ਕੇ ਰਾਜੀ ਨੀ। ਜੀ ਭਾਈ, ਤੁਸੀਂ ਕਿਸੇ ਚੀਜ਼ ਨੂੰ ਤੁਸੀਂ ਲੋਲੀਪੋਪ ਕਹਿ ਰਹੇ ਹੋ, ਦੇ ਰਹੇ ਹੋ, ਉਹ ਕਹਿੰਦੇ ਮੈਨੂੰ ਲੋਲੀਪੋਪ ਨਹੀਂ ਚਾਹੀਦਾ, ਸਾਨੂੰ ਜਿਵੇਂ ਹੈਗੇ ਕਰ ਦਿਓ, ਸਾਡੇ ਹਾਲਤ ਕਰੋ, ਮਿਨੀਮਮ ਸਪੋਰਟ ਪ੍ਰਾਈਸ ਲਓ, ਸਾਨੂੰ ਇਹ ਖਿਆਲ ਰੱਖੋ। ਜੀ ਜੀ, ਬਜਾਏ ਇਸ ਦੇ ਕਿ ਜਿਹੜਾ ਪੰਜਾਬ ਇੱਕ ਕਟੋਰਾ ਬਣਿਆ ਸੀਗਾ, ਜਿਹਦੇ ਵਿੱਚ ਐਸੋ ਕਿ ਜਿਸ ਵਿੱਚ ਪੰਜਾਬ ਐਸੋ ਕਿ ਸਾਰੇ ਹਿੰਦੁਸਤਾਨ ਨੂੰ ਅੰਨ ਦੇ ਰਿਹਾ, ਚਾਵਲ ਦੇ ਰਿਹਾ, ਤੇ ਆਪਣੀ ਉਹਨਾਂ ਦੀ ਕੀ ਮਿਹਨਤ ਕਰ ਰਹੇ ਨੇ, ਉਹ ਬਜਾਏ ਉੱਥੇ ਖੇਤਾਂ ਤੇ ਮਿਹਨਤ ਕਰਕੇ ਪ੍ਰੋਡਕਸ਼ਨ ਦੇਣ, ਉੱਥੇ ਬੈਠੇ ਨੇ, ਦੇਖੋ ਉਹਨਾਂ ਦੀ ਹਾਲਤ ਵੇਖ ਕੇ ਸਾਨੂੰ ਤਰਸ ਆਉਂਦਾ। ਜੀ ਜੀ ਜੀ, ਸ਼ਰਮ ਆਉਂਦੀ ਹੈ ਕਿ ਅਸੀਂ ਸਰਕਾਰ ਕਰ ਕੀ ਰਹੀ ਹੈ। ਜੇ ਤੁਸੀਂ ਬਿੱਲ ਬਣਾਏ ਨੇ ਉਹਨਾਂ ਦੀ ਫੇਵਰ ਵਾਸਤੇ, ਜਿਹਨਾਂ ਵਾਸਤੇ ਤੁਸੀਂ ਕਹਿ ਰਹੇ ਹੋ ਉਹ ਉਹਨਾਂ ਨੂੰ ਨਹੀਂ ਮਨਜ਼ੂਰ, ਤੇ ਭਾਈ ਤੁਸੀਂ ਕੋਈ ਜ਼ਬਰਦਸਤੀ ਹੈ, ਡੈਮੋਕ੍ਰੇਸੀ ਹੈ, ਵਾਈ ਆਰ ਯੂ ਇੰਪੋਜ਼ਿੰਗ ਦੋਜ਼ ਬਿਲਸ ਔਨ ਦੈਟ। ਜੀ ਜੀ, ਮੈਂ ਤਾਂ ਫਾਰਮਰ ਵੀ ਹੈਗਾ, ਪਰ ਇੱਕ ਉਹਨਾਂ ਦੀ ਜਿਹੜੀ, ਮੈਨੂੰ ਲੱਗਦਾ ਜੇ ਅਨਿਲ ਜੋਸ਼ੀ ਸਾਹਿਬ ਜਿਹੜੇ ਬੀਜੇਪੀ ਦੇ ਇੱਥੇ ਆ ਕੇ ਬੜਾ ਸੋਹਣਾ ਬੋਲ ਕੇ ਗਏ ਨੇ, ਹੀ ਸੈਡ ਸਮਥਿੰਗ ਪ੍ਰੋ ਗਵਰਨਮੈਂਟ, ਉਹਨਾਂ ਨੇ ਕਿਹਾ ਜੀ ਬਿੱਲ ਵਧੀਆ ਨੇ, ਉਹ ਇਹ ਕਹਿੰਦੇ ਨੇ ਕਿ ਜੇ ਫਲਾਨਾ ਨੂੰ ਨਹੀਂ ਪਸੰਦ ਤੇ ਉਸ ਕਰਕੇ ਉਹਨਾਂ ਨੂੰ ਪਾਰਟੀ ਚੋਂ ਕੱਢ ਦਿੰਦੇ ਪਏ ਹੋ। ਉਹ ਤਾਂ ਦੇਖੋ ਉਹਨਾਂ ਦੀ ਪਾਰਟੀ ਦਾ ਮਸਲਾ, ਆਪਾਂ ਕਾਨੂੰਨਾਂ ਤੇ ਬਹੁਤ ਪਾਰਟੀ ਦਾ ਨਹੀਂ ਮਸਲਾ, ਐਸੋ ਨਹੀਂ ਕਿਉਂਕਿ ਪੰਜਾਬੀ ਸੀ ਜਿਹੜਾ ਬੋਲਿਆ, ਇਹ ਭਾਈ ਸਾਹਿਬ ਦੱਸਣ ਨਾ, ਪਾਰਟੀ ਦੇ ਵਿੱਚ ਜਿਹੜਾ ਕੋਈ ਬੰਦਾ ਉੱਥੋਂ ਬੋਲਦਾ, ਅਸੀਂ ਵੇਖਣੇ ਜੀ ਉਹਦੇ ਦੇਸ਼ ਵਿਰੋਧ ਦਾ ਮੁਕੱਦਮਾ ਦਾਇਰ ਕਰਦੇ ਜੀ। ਉੱਥੇ ਮੈਂ ਆ ਰਿਹਾ ਜੀ, ਨੈਕਸਟ ਆ ਰਿਹਾ ਮੈਂ ਉੱਥੇ। ਹਾਂਜੀ ਬਸ, ਇਹ ਭਾਈ ਸਾਹਿਬ ਤੁਸੀਂ ਪੰਜਾਬੀ ਕਿੱਥੇ ਜਾ ਰਿਹਾ ਮੁਲਕ ਸਾਡਾ? ਜੀ ਜੀ, ਤੁਹਾਡਾ ਜੀ ਜੀ, ਬਹੁਤ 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 ਧੰਨਵਾਦ ਪਾਲ ਸਿੰਘ। ਜਾਨੀ ਸਾਹਿਬ, ਲੋਕਾਂ ਦੀ ਨਾ ਜਿਹੜੀਆਂ ਗੁੱਸਾ ਆ ਉਹ ਤੁਸੀਂ ਵੀ ਆਪਦੇ ਏਰੀਏ 'ਚ ਦੇਖਿਆ ਹੋਣਾ। ਗੱਲ ਇਹ ਹੈ ਕਿ ਜੇ ਕੋਈ ਖਰਾਬ ਕਰਦਾ ਕਿਸੇ ਦੇ ਗੱਡੀ 'ਤੇ ਵੱਟਾ ਮਾਰਨਾ, ਕਿਸੇ ਨੂੰ ਸੱਟ ਪੇਟ ਮਾਰਨਾ, ਕੱਪੜੇ ਉਤਾਰਨੇ, ਬਿਲਕੁਲ ਗਲਤ ਗੱਲ ਆ, ਕੋਈ ਇੱਦਾਂ ਨਹੀਂ ਹੋਣਾ ਚਾਹੀਦਾ। ਐਟ ਦ ਸੇਮ ਟਾਈਮ ਜੇ ਕੋਈ ਕਾਲੇ ਝੰਡੇ ਲੈ ਕੇ ਖੜਾ ਆ, ਕੋਈ ਵਿਰੋਧ ਤਾਂ ਕਰ ਰਿਹਾ, ਉਹਦੇ ਉੱਤੇ ਦੇਸ਼ ਧਰੋਹ ਦੇ ਮੁਕੱਦਮੇ ਦਰਜ ਹੋਣੇ, ਉਹ ਗਲਤ ਆ, ਉਹਦੇ ਵੱਲ ਹੀ ਤੁਸੀਂ ਆਵਾਜ਼ ਜ਼ਰੂਰ ਚੱਕਿਓ ਜਾਨੀ ਸਾਹਿਬ, ਕਿਉਂਕਿ ਹਰ ਬੰਦੇ ਨੂੰ ਰਾਈਟ ਆ। ਜਿੱਦਾਂ ਇਹ ਕਹਿ ਰਹੇ ਸੀਗੇ ਕਿ ਜੋ ਉਹਨਾਂ ਨੇ ਕਹਿਣਾ ਕਿਹਾ ਤਾਂ ਆਪਾਂ ਨੂੰ ਨਹੀਂ ਡੱਕ ਸਕੇ, ਉਹਨਾਂ ਦਾ ਫੋਨ ਸੀ, ਉਸੇ ਤਰ੍ਹਾਂ ਆਪਾਂ ਨੂੰ ਹੱਕ ਆ। ਮੈਨੂੰ ਜਾਨੀ ਸਾਹਿਬ, ਮੇਰੇ ਫਾਜ਼ਿਲਕਾ ਏਰੀਏ ਜਿਵੇਂ ਮੰਨ ਲਓ, ਮੈਂ ਤੁਹਾਡੀ ਜਿਹੜੀ
ਨੀਤੀ ਆ ਉਹਨਾਂ ਮੈਂ ਐਗਰੀ ਨਹੀਂ ਕਰਦਾ। ਮੈਂ ਸੜਕ ਦੇ ਦੂਜੇ ਪਾਸੇ ਖੜੇ ਹੋ ਕੇ ਕਾਲਾ ਝੰਡਾ ਲੈ ਕੇ ਵਿਰੋਧ ਕਰੂੰਗਾ ਬਜਾਏ ਕਿ ਤੁਹਾਡੀ ਗੱਡੀ 'ਤੇ ਅਟੈਕ ਕਰਨਾ। ਜੇ ਮੈਂ ਕਾਲਾ ਝੰਡਾ ਲੈ ਕੇ ਜਾਂ ਮੈਂ ਕਹਿ ਰਿਹਾ ਮੈਨੂੰ ਆਹ ਨਹੀਂ ਚੰਗਾ ਲੱਗਦਾ, ਫਿਰ ਮੇਰੇ ਉੱਤੇ ਦੇਸ਼ ਧਰੋਹ ਦਾ ਮਸਲਾ ਹੋ ਜਾਂਦਾ, ਉੱਥੇ ਲੋਕਾਂ ਨੂੰ ਵਾਕਈ ਪ੍ਰੋਬਲਮ ਆ। ਆਪਾਂ ਇਹਦੇ ਉੱਤੇ ਛੋਟੀ ਵੀ ਗੱਲ ਕਰਕੇ ਆਪਣੇ ਕੋਲ ਮੁੱਦੇ ਹੋਰ ਨੇ ਪੰਜਾਬ ਦੇ, ਆਪਾਂ ਇਹਨੂੰ ਇੱਥੇ ਕਰਕੇ ਛੋਟੀ ਜਿਹੀ ਬ੍ਰੇਕ ਲੈਂਦੇ ਜਾਣੀ ਸਾਹਿਬ, ਉਦੋਂ ਬਾਅਦ ਆਪਾਂ ਜੁੜਦੇ ਹਾਂ। ਦਰਸ਼ਕੋ ਸਾਡੇ ਨਾਲ ਜੁੜੇ ਹੋਏ ਨੇ ਮਾਣਯੋਗ ਸੁਰਜੀਤ ਕੁਮਾਰ ਜੈਣੀ, ਆਪਾਂ ਨੂੰ ਰੁਕਣਾ ਪਿਆ ਛੋਟੀ ਜਿਹੀ ਬ੍ਰੇਕ ਲਈ, ਇੱਦਾਂ ਬਣੇ ਰਹੋ ਜਸ ਪੰਜਾਬੀ। ਸਵਾਗਤ ਜੀ ਤੁਹਾਡਾ ਸਾਰਿਆਂ ਦਾ ਫੇਰ ਪ੍ਰੋਗਰਾਮ ਓਪਨ ਪਲੈਟਫਾਰਮ ਜਸ ਪੰਜਾਬੀ ਦੇ ਮੰਚ ਤੋਂ। ਦਰਸ਼ਕੋ ਸਾਡੇ ਨਾਲ ਬਣੇ ਹੋਏ ਨੇ ਮਾਣਯੋਗ ਸੁਰਜੀਤ ਕੁਮਾਰ ਜੈਣੀ। ਜੈਣੀ ਸਾਹਿਬ, ਆਪਾਂ ਗੱਲਾਂ ਕਰ ਰਹੇ ਸੀ, ਟਾਈਮ ਸਾਰਾ ਇਸੇ 'ਚ ਨਿਕਲ ਗਿਆ, ਆਪਣੇ ਕੋਲ ਪੰਜਾਬ ਦੇ ਮਸਲਿਆਂ ਦੇ ਵੀ ਕੁਐਸਚਨ ਹੈ। ਆਪਣਾ ਇੱਕ ਲਾਸਟ ਕਾਲਰ ਲਿਆ, ਉਹ ਲੈ ਕੇ ਆਪਾਂ ਅੱਗੇ ਆਉਂਦੇ ਜੀ। ਅਟਵਾਲ ਸਾਹਿਬ, ਤੁਸੀਂ ਔਨ ਏਅਰ ਹੋ ਜੀ, ਜੈਣੀ ਸਾਹਿਬ ਆਪਣੇ ਨਾਲ ਜੁੜੇ ਹੋਏ ਹੈ। ਹਾਂਜੀ ਗੁਲਾਲ ਭਾਅ ਜੀ, ਸ਼ੁਕਰੀਆ ਜੀ, ਤੇ ਜੈਣੀ ਸਾਹਿਬ ਆਲਵੇਜ਼ ਗ੍ਰੇਟਫੁਲ ਕਿ ਤੁਸੀਂ ਚੰਗੀ ਇਨਫੋਰਮੇਸ਼ਨ ਦੇਣ ਵਾਸਤੇ ਆਉਂਦੇ ਆ ਜੀ। ਤੇ ਜਿੱਦਾਂ ਤੁਸੀਂ ਹੈਲਥ ਮਿਨਿਸਟਰੀ ਦੇ ਵਿੱਚ ਬਹੁਤ ਚੰਗਾ ਕੰਮ ਕੀਤਾ ਸੀਗਾ ਜੀ, ਤੇ ਕੋਵਿਡ ਦੀ ਹੁਣ ਏਡੀ ਆਪਦਾ ਆਪਣੇ ਪੰਜਾਬ ਨੂੰ, ਹਿੰਦੁਸਤਾਨ ਨੂੰ ਤੇ ਸਾਰੀ ਦੁਨੀਆਂ ਨੂੰ ਘੇਰ ਰਹੀ ਆ ਜੀ, ਤੇ ਇਹਦੇ ਬਾਰੇ ਤੁਹਾਡੀ ਕੀ ਸੇਧ ਆ ਜੀ? ਕਿਸ ਕਿਸਮ ਦੇ ਨਾਲ ਇਹਨੂੰ ਪ੍ਰੋਐਕਟਿਵਲੀ, ਕਿਉਂ ਹੁਣ ਸੈਕਿੰਡ ਡੈਲਟਾ ਵੇਰੀਅੰਟ ਆ ਗਿਆ ਜੀ, ਹੋਰ ਵੀ ਆ ਰਹੇ ਆ, ਕਿ ਕਿਸ ਹਿਸਾਬ ਦੇ ਨਾਲ ਇਹਨੂੰ ਆਪਾਂ ਕੰਟਰੋਲ ਕੀਤਾ ਜਾ ਸਕਦਾ ਜੀ? ਤੇ ਦੂਸਰਾ ਸਵਾਲ ਫਾਰਮਰਸ ਬਾਰੇ ਸੀਗਾ ਜੀ, ਕਿ ਇੱਕ ਜਿਹੜੀ ਗੱਲਬਾਤ ਆ ਜੀ, ਨੈਗੋਸ਼ੀਏਸ਼ਨ ਆ, ਉਹਦੇ ਨਾਲ ਹੀ ਹਰ ਇੱਕ ਪ੍ਰੋਬਲਮ ਦਾ ਸੋਲਿਊਸ਼ਨ ਹੁੰਦਾ ਹੈ ਜੀ, ਤੇ ਉਹਦੇ ਵਾਸਤੇ ਤੁਸੀਂ ਕੀ ਸੁਜੈਸ਼ਨ ਦੇਣਾ ਚਾਹੋਗੇ ਕਿ ਗਵਰਨਮੈਂਟਸ ਦੇ ਨਾਲ ਫਾਰਮਰਸ ਦੀ ਗੱਲਬਾਤ ਸ਼ੁਰੂ ਹੋਵੇ, ਜਿਹਦੇ ਨਾਲ ਕੋਈ ਨਾ ਕੋਈ ਇਹਦਾ ਬਣਦਾ ਹੱਲ ਆਵੇ ਜੀ? ਧੰਨਵਾਦ ਜੀ ਅਟਵਾਲ ਸਾਹਿਬ, ਧੰਨਵਾਦ ਤੁਸੀਂ ਕਾਲ ਕੀਤੀ ਜੀ। ਥੈਂਕ ਯੂ ਵੈਰੀ ਮਚ ਜੀ। ਜੈਣੀ ਸਾਹਿਬ, ਇਹ ਗੁਰਤੇਜ ਅਟਵਾਲ ਹੈ ਜੀ, ਸਾਡੇ ਸਿਟੀ ਆਫ ਟ੍ਰੇਸੀ ਦੇ ਪਲਾਨਿੰਗ ਕਮਿਸ਼ਨਰ ਨੇ, ਬਹੁਤ ਚੰਗੇ ਸੁਝਾਅ, ਚੰਗੇ ਅਗਾਂਹ ਵਧੂ ਸੋਚ ਲੈ ਕੇ ਅੱਗੇ ਵੱਧਦੇ ਨੇ, ਬਹੁਤ ਸੋਹਣੇ ਕੁਐਸਚਨ ਆਨਸਰ ਦੇ ਲਓ, ਫਿਰ ਆਪਾਂ ਪੰਜਾਬ ਤੇ ਆਉਂਦੇ ਜੀ। ਜੇ ਕਰੋਨਾ ਦੀ ਜਿਹੜੀ ਗੱਲ ਕੀਤੀ ਹੈ, ਮਹਾਮਾਰੀ ਦੀ, ਉਹਦੇ ਬਾਅਦ ਆਪਾਂ ਨੂੰ ਸਾਰਿਆਂ, ਦੇਖੋ ਸਰਕਾਰ ਤੇ ਨਾ ਰੱਖ ਕੇ ਸਾਰਿਆਂ ਨੂੰ ਆਪਾਂ ਨੂੰ ਸੁਚੇਤ ਰਹਿਣਾ ਚਾਹੀਦਾ ਜੀ। ਜੀ ਜੀ, ਪੇਜ ਹੈ, ਮਾਸਕ ਹੈ, ਦੂਰੀ ਬਣਾ ਕੇ ਰੱਖਣਾ ਹੈ, ਜੋ ਵੀ ਉਹਦੇ ਵਾਸਤੇ ਹੱਥ ਧੋਣਾ, ਉਹ ਸਾਰੀ ਚੀਜ਼ ਆਪਾਂ ਖੁਦ ਜੇ ਕਰਾਂਗੇ ਤਾਂ ਹੀ ਆਪਾਂ ਬਚ ਪਾਵਾਂਗੇ। ਸਰਕਾਰਾਂ ਤੇ ਸਾਰਾ ਚੀਜ਼ਾਂ ਨਹੀਂ ਛੱਡੀਆਂ, ਸਰਕਾਰ ਕੋਈ ਨਹੀਂ, ਸਰਕਾਰ ਆਪਣੇ ਬਣਾਉਂਦਾ, ਸਾਨੂੰ ਆਪ ਨੂੰ ਇਸ ਚੀਜ਼ ਦਾ ਸਾਰਿਆਂ ਨੂੰ ਪਰਹੇਜ਼ ਰੱਖਣਾ ਚਾਹੀਦਾ ਸਾਰੀ ਚੀਜ਼ ਨੂੰ, ਤਾਂ ਹੀ ਹੋ ਸਕਦਾ। ਔਰ ਜੇ ਇੱਕ ਗੱਲ ਮੈਂ ਗੁਲਾਬ ਜੀ ਤੁਹਾਨੂੰ ਹੋਰ ਕਹਿਣਾ ਚਾਹੁੰਦਾ ਜੀ, ਜੀ ਜੀ, ਕਿ ਦੇਖੋ ਵਿਰੋਧ ਮੋਦੀ ਸਾਹਿਬ ਦਾ ਜਿਹੜਾ ਵਿਰੋਧ ਹੋ ਰਿਹਾ ਜੀ, ਕਾਨੂੰਨਾਂ ਦਾ ਵਿਰੋਧ ਨਹੀਂ ਹੈ ਗੁਰਲਾਲ ਜੀ, ਮੈਂ ਤੁਹਾਨੂੰ ਸਾਫ਼ ਸੁਥਰਾ, ਜਿਹੜੇ ਕੋਈ ਮੇਰੀ ਗੱਲ ਸੁਣ ਰਹੇ ਨਾ ਸੁਣ ਲੈਣ ਜੀ ਜੀ, ਪੰਜਾਬ ਦੇ ਜਿੱਥੇ ਸੰਘਰਸ਼ ਖੜਾ ਹੋਇਆ, ਪੰਜਾਬ ਦੀ ਜਥੇਬੰਦੀਆਂ ਜਿਹੜੀ ਹੈ, 32 ਜਥੇਬੰਦੀਆਂ ਇਹ ਸੰਘਰਸ਼ ਲੈ ਕੇ ਚੱਲੀਆਂ ਸੀ, ਤੇ ਇਹ ਜਿਹੜੀ ਗੱਲ ਕਰ ਰਹੇ ਨੇ ਕੰਟੈਕਟ ਫਾਰਮਿੰਗ ਜੀ, ਕੰਟੈਕਟ ਫਾਰਮਿੰਗ 13 ਦੇ ਵਿੱਚ ਮੈਂ ਮੰਤਰੀ ਸੀਗਾ ਤੇ ਬਾਦਲ ਸਾਹਿਬ ਨੇ ਅਸੀਂ ਪਾਸ ਕੀਤਾ ਸੀ ਕੰਟੈਕਟ ਫਾਰਮਿੰਗ ਪੰਜਾਬ ਦੇ 13 'ਚ ਜੀ, ਔਰ ਵੱਡੇ ਘਟਨਾ ਦਾ ਜਿਹੜਾ ਇਹ ਵਿਰੋਧ ਕਰਦੇ ਨੇ, ਤੇ ਕੈਪਟਨ ਸਾਹਿਬ ਲੈ ਕੇ ਆਏ ਸੀ, ਤੇ ਮੰਡੀਆਂ ਦੀ ਗੱਲ ਵੀ ਕੈਪਟਨ ਸਾਹਿਬ ਨੇ ਕੀਤੀ ਸੀ, ਉਦੋਂ ਇਹਨਾਂ ਨੇ ਕਿਸੇ ਨੇ ਵਿਰੋਧ ਨਹੀਂ ਕੀਤਾ ਸੀਗਾ ਇਹਨਾਂ ਗੱਲਾਂ ਦਾ, ਤੇ ਆਲਰੇਡੀ ਪੰਜਾਬ ਦੇ ਕਾਨੂੰਨ ਬਣਾ ਦਿੱਤੇ ਗਏ ਸੀਗੇ, ਵੱਡੇ ਘਰਾਣੇ ਕੈਪਟਨ ਸਾਹਿਬ ਲੈ ਕੇ ਆਏ ਸੀਗੇ, ਔਰ ਕੈਪਟਨ ਸਾਹਿਬ ਨੇ ਜਲਸੇ ਵੀ ਕੀਤੇ, ਮੀਟਿੰਗਾਂ ਵੀ ਕੀਤੀ, ਔਰ ਇਹ ਵੀ ਕਿਹਾ ਕਿ ਏਅਰਟੈਲ ਆ ਗਿਆ, ਅਲਾਇੰਸ ਆ ਗਿਆ, ਔਰ ਗੋਡਰੇਜ ਵੀ ਆ ਰਹੀ, ਔਰ ਸਾਡੇ 12,000 ਪਿੰਡਾਂ ਨੂੰ ਕਲਪੱਕੜੀ 'ਚ ਲੈ ਕੇ ਮਨੋਰੰਜਨ ਦੇ ਸਾਧਨ ਔਰ ਕਿਸਾਨੀ ਨੂੰ ਔਰ ਪਿੰਡਾਂ ਨੂੰ ਉੱਪਰ ਉੱਠਣ ਦਾ ਕੰਮ ਕਰਨਗੇ। ਉਦੋਂ ਇਹ ਕਿਸਾਨ ਜਥੇ ਪੰਜਾਬ ਗੁਰਲਾਲ ਜੀ ਉਦੋਂ ਸੁੱਤੀ ਪਈਆਂ ਸੀ, ਉਦੋਂ ਇਹਨਾਂ ਨੇ ਸੰਘਰਸ਼ ਕਰਨਾ ਸੀ ਤਾਂ ਕਿ ਇਹ ਗੱਲ ਨਾ ਹੁੰਦੀ। ਫਿਰ ਕੀ ਹੈ ਕਿ ਇਹ ਜਿਹੜੇ ਕਾਨੂੰਨ ਮੋਦੀ ਸਾਹਿਬ ਲੈ ਕੇ, ਅੱਜ ਨਹੀਂ ਹੈ ਇਹਦੀ ਆਦਿ ਕਾਲ ਤੋਂ ਗੱਲ ਚੱਲਦੀ ਹੈ ਕਿ ਫਸਲੀ ਚੱਕਰ ਤੋਂ ਬਾਹਰ ਨਿਕਲੀਏ, ਕਣਕ ਝੋਨੇ ਤੋਂ ਬਾਹਰ ਨਿਕਲੀਏ, ਜ਼ਿਆਦਾ ਜਿਹੜੀ ਫਸਲ ਹੋ ਰਹੀ ਹੈ ਸਾਡੇ ਵਾਸਤੇ, ਜੀ ਦਾ ਜੰਜਾਲ ਬਣਦੀ ਹੈ, ਸਾਨੂੰ ਉਹ ਚੀਜ਼ਾਂ ਲਾਉਣੀ ਚਾਹੀਦੀਆਂ ਜਿਹਦੀ ਡਿਮਾਂਡ ਹੈ। ਇਸ ਵਰਗ ਕਰਕੇ ਇਹ ਕਾਨੂੰਨ ਜਿਹੜਾ ਹੈ ਲੈ ਕੇ ਆਏ ਨੇ, ਉਹਦੇ ਵਿੱਚ ਕੋਈ ਕਿਸੇ ਤੇ ਪ੍ਰਤੀਬੰਧ ਵੀ ਨਹੀਂ ਹੈ, ਕੋਈ ਕਰੇ ਤਾਂ ਕਰੇ, ਨਾ ਕਰੇ ਤਾਂ ਨਾ ਕਰੇ, ਇੱਕ ਪੈਰਲ ਰਸਤਾ ਦਿੱਤਾ ਗਿਆ। ਅੱਜ ਜਿਹੜੀ ਗੱਲ ਹੈ, ਮੈਂ ਅੱਜ ਗੱਲ ਕਰ ਰਿਹਾ, ਅੱਜ ਉਹ ਗੱਲ ਹੋ ਗਈ ਕਿ ਜੇ ਜਿਹਨੂੰ ਉਹ ਜਿਹਨੂੰ ਜਿਸ ਚੀਜ਼ ਦੀ ਨਫ਼ਰਤ ਹੋ ਗਈ, ਉਹ ਗੱਲ ਦੂਜੀ ਸੁਣਨ ਨੂੰ ਤਿਆਰ ਹੀ ਨਹੀਂ ਹੈ, ਉਹ ਉਹਦੇ ਨਫ਼ਰਤ ਨਾਲ ਹੀ ਦੇਖਦਾ ਜਾਊਗਾ, ਔਰ ਜਿਹਨੂੰ ਜਿਸ ਚੀਜ਼ ਨਾਲ ਪਿਆਰ ਹੋਗਾ ਉਹ ਪਿਆਰ ਨਾਲ ਦੇਖਦਾ ਜਾਊਗਾ। ਮੈਂ ਜਿਹੜੀ ਗੱਲ ਕਰ ਰਿਹਾ, ਲੋਕੀ ਕਹਿਣਗੇ ਵੀ ਗੱਲ ਮਾੜੀ ਹੈ, ਮੈਂ ਕਹਿ ਰਿਹਾ ਮੈਂ ਮਾੜੀ ਗੱਲ ਕਿਤ ਵੀ ਨਹੀਂ, ਕਦੇ ਅਪਸ਼ਬਦ ਵੀ ਨਹੀਂ ਹੈ। ਔਰ ਜਿਹੜੇ ਜਿਸ ਤਰ੍ਹਾਂ ਐਮਐਲਏ ਨੂੰ, ਪਾਰਟੀ ਦੇ ਐਮਐਲਏ ਨੂੰ ਨੰਗਾ ਕਰਤਾ ਨਾਰੰਗ ਸਾਹਿਬ ਨੂੰ, ਇਹਨਾਂ ਨੇ ਹਾਂ ਦਾ ਨਾਰਾ ਹੀ ਨਹੀਂ ਮਾਰਿਆ, ਇਹਨਾਂ ਨੇ ਢੋਲ ਵਜਾ ਕੇ ਸਵਾਗਤ ਕੀਤਾ, ਔਰ ਸਟੇਜਾਂ ਤੇ ਕਹਿੰਦੇ ਆ, ਵਾਰਨਿੰਗ ਦਿੰਦੇ ਆ, ਇਹ ਨਾ ਕੀਤਾ ਤਾਂ ਅਸੀਂ ਉਹੀ ਹਾਲ ਕਰਾਂਗੇ। ਔਰ ਹਰਜੀਤ ਸਿੰਘ ਗਰੇਵਾਲ ਹੈ, ਉਹਦੇ ਪਿੱਛੇ ਹੱਥ ਧੋ ਕੇ ਪਏ ਨੇ, ਕਿਉਂ ਪਏ ਨੇ? ਹਰਜੀਤ ਸਿੰਘ ਗਰੇਵਾਲ ਨੇ ਕਦੇ ਕਿਸੇ ਨੂੰ ਮਾੜੀ ਗੱਲ ਕਹੀ ਹੈ? ਇੱਕੋ ਗੱਲ ਕਹੀ ਵੀ ਕਾਨੂੰਨ ਰੱਦ ਨਹੀਂ ਹੁੰਦੇ, ਔਰ ਕਾਨੂੰਨ ਜਿਹੜਾ ਹੈ ਤੁਸੀਂ ਅੱਛੀ ਪ੍ਰਪੋਜ਼ਲ ਲਿਆਓ, ਆਪੋ ਪਾ ਦੇਣਾ, ਕਿਸਾਨ ਹਿੱਤ ਵਿੱਚ ਪਾ ਦਿਓ, ਉਹਦੀ ਫਸਲ ਬਰਬਾਦ ਕਰ ਲੈਣਾ, ਦੱਸੋ ਕਿੱਥੋਂ ਦੀ ਉਚਿਤ ਗੱਲ ਹੈ? ਨਹੀਂ ਜੀ, ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਹਾਂਜੀ, ਰਾਵਣ ਦੀ ਥਾਂ ਤੇ ਮੋਦੀ ਸਾਹਿਬ ਦੇ ਪੁਤਲੇ ਫੂਕਣੇ ਕਿਹੜੀ ਚੰਗੀ ਗੱਲ ਹੈਗੀ? ਦੱਸੋ ਸਾਰਾ ਕੁਛ ਮੋਦੀ ਸਾਹਿਬ ਨੇ ਕੀ ਨਹੀਂ ਕੀਤਾ? ਜਿਹੜੇ ਪਹਿਲੇ ਤੁਸੀਂ ਬੋਲ ਰਹੇ ਸੀ ਕੋਰੀਡੋਰ ਦਾ ਮਸਲਾ, ਕਾਲੀ
ਹਰੇਕ ਥਾਂ ਤੇ ਮੱਥਾ ਟੇਕਣਾ ਤੇ ਗੁਰੂਆਂ ਦਾ ਕੋਈ ਦਿਨ ਆਇਆ ਅਸੀਂ ਸਭ ਤੋਂ ਅੱਗੇ ਰਹਿੰਦੇ ਹਾਂ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਮੇਰੀ ਜ਼ਿੰਦਗੀ ਦਾ ਇੱਕ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਕਾਂਗਰਸ ਦੇ ਵਿੱਚ ਸੀਗਾ, ਕਾਂਗਰਸ ਚ ਵੀ ਸੀਗਾ, ਮੈਨੂੰ ਬੀਜੇਪੀ ਤੋਂ ਆਰਐਸਐਸ ਤੋਂ ਮੈਨੂੰ ਨਫ਼ਰਤ ਸੀ ਜੀ। ਮੈਨੂੰ ਇੱਕ ਅੰਦਰੋਂ ਨਫ਼ਰਤ ਸੀ ਜਿਵੇਂ ਪਿੰਡਾਂ ਦੀ ਹੁੰਦੀ ਹੈ, ਯਾਰ ਮਾੜੀ ਪਾਰਟੀ ਹੈ, ਇਹ ਮਾੜੇ ਲੋਕ ਨੇ, ਇਹ ਗੱਲ ਕਰਦੇ ਨੇ। ਤੋ ਕਾਂਗਰਸ ਨੂੰ ਨਾਲ ਮੈਂ ਕਾਂਗਰਸੀ ਸੀਗਾ, ਮੈਨੂੰ ਕਾਂਗਰਸ ਤੋਂ ਨਫ਼ਰਤ ਹੋਈ। ਤਾਂ ਇੰਦਰਾ ਗਾਂਧੀ ਨੇ ਜਿਹੜਾ ਹਰਮਿੰਦਰ ਸਾਹਿਬ ਤੇ ਅਟੈਕ ਕੀਤਾ, 84 ਵਾਲੇ ਦੰਗੇ ਕੀਤੇ, ਔਰ ਜਿਹੜਾ ਸਿੱਖਾਂ ਦਾ ਸਾਡਾ ਪੰਜਾਬ ਦਾ ਸਿੱਖਾਂ ਦਾ ਕਾਣ ਕੀਤਾ, ਮੈਨੂੰ ਉਦੋਂ ਨਫ਼ਰਤ ਹੋਈ ਔਰ ਮੈਂ ਬੀਜੇਪੀ ਦੇ ਵੱਲ ਝੁਕਿਆ। ਮੈਂ ਜਦੋਂ ਆਰਐਸਐਸ ਵਿੱਚ ਜਾ ਕੇ ਦੇਖਿਆ, ਆਰਐਸਐਸ ਦੇ ਵਿੱਚ ਜਿਹੜਾ ਨਫ਼ਰਤ ਕਰਦਾ ਆਰਐਸਐਸ ਤੋਂ ਔਰ ਬੀਜੇਪੀ ਤੋਂ, ਉਹ ਉਹਨਾਂ ਦੇ ਵਿੱਚ ਵਿਚਾਰ ਜਾ ਕੇ ਸੁਣ ਲੈਣ। ਮੈਂ ਆਰਐਸਐਸ ਚ ਗਿਆ, ਮੈਂ ਦੇਖਿਆ ਬਹੁਤ ਅੱਛਾ ਵਿਚਾਰ ਗੁਰੂਆਂ ਦੇ ਬਾਰੇ, ਔਰ ਦੇਸ਼ ਭਗਤੀ ਦੀ ਗੱਲ ਹੈ, ਉੱਥੇ ਕਿਸੇ ਦਾ ਕੋਈ ਖੰਡਨ ਨਹੀਂ ਹੈ, ਕੋਈ ਕਿਸੇ ਬਾਰੇ ਮਾੜਾ ਲਫ਼ਜ਼ ਕਦੇ ਨਹੀਂ ਬੋਲਿਆ ਜਾਂਦਾ ਇੱਕ ਵੀ। ਅਗਰ ਕਿਸੇ ਨੂੰ ਨਫ਼ਰਤ ਹੈ, ਮੇਰੀ ਹੱਥ ਜੋੜ ਕੇ ਪ੍ਰਾਰਥਨਾ ਹੈ ਕਿ ਤੁਸੀਂ ਉਸ ਸੰਸਥਾ ਦੇ 7 ਦਿਨ ਜਾ ਕੇ ਦੇਖ ਲਓ, ਅਗਰ ਤੁਹਾਨੂੰ ਲੱਗੇ ਵੀ ਮਾੜੀ, ਬਿਲਕੁਲ ਕੋਈ ਅਜਿਹੀ ਗੱਲ ਨਹੀਂ ਹੈ, ਦੇਸ਼ ਨੂੰ ਜੋੜਨ ਦੀ ਗੱਲ ਹੈ, ਤੋੜਨ ਦੀ ਗੱਲ ਕਦੇ ਨਹੀਂ ਕਰਦੇ। ਔਰ ਜਿਹੜੇ ਇੱਕ ਹਿੰਦੂ ਸ਼ਬਦ ਔਰ ਸਿੱਖ ਸ਼ਬਦ ਆ ਜਾਂਦਾ, ਔਰ ਹਿੰਦੂ ਸ਼ਬਦ ਜਿਹੜਾ ਹੈ, ਦੇਖੋ ਅਸੀਂ ਗੁਰੂਆਂ ਦੇ ਵਿੱਚ ਸਾਡੀ ਜਿਹੜੀ ਆਸਥਾ ਹੈ, ਮੈਂ ਕਹਿੰਦਾ ਕਿਸੇ ਦੀ ਨਹੀਂ ਹੈ। ਅੱਜ ਅਸੀਂ, ਮੈਂ ਸੁਰਜੀਤ ਕੁਮਾਰ ਹਾਂ, ਤਾਂ ਮੈਂ ਇਸ ਕਰਕੇ ਹਾਂ ਕਿ ਸਾਡੇ ਗੁਰੂਆਂ ਨੇ ਕੁਰਬਾਨੀ ਦਿੱਤੀ, ਤਾਂ ਸਾਨੂੰ ਤਾਂ ਅਸੀਂ ਸਾਡੇ ਧਰਮ ਵੀ ਪ੍ਰਭਾਵਿਤ ਚੇਂਜ ਹੋ ਜਾਂਦਾ। ਮਤਲਬ ਛੋਟੀ ਛੋਟੀ ਇਸ਼ੂ ਬਣਾ ਲੈਣਾ ਉਹ ਗੱਲ ਨਹੀਂ ਹੈ, ਸਾਡਾ ਭਾਈਚਾਰਾ ਜਿਹੜਾ ਹੈ ਕਾਮਯਾਬ ਰਹਿਣਾ ਚਾਹੀਦਾ। ਅਸੀਂ ਹਮੇਸ਼ਾ ਕਹਿੰਦੇ ਹਾਂ ਅਸੀਂ ਹਾਰੀਏ ਜਿੱਤੀਏ ਕੋਈ ਗੱਲ ਨਹੀਂ, ਪਰ ਸਾਡਾ ਭਾਈਚਾਰਾ, ਸਾਡਾ ਪੰਜਾਬ ਜਿਹੜਾ ਸੇਫ ਰਹਿਣਾ ਚਾਹੀਦਾ, ਸਾਡਾ ਪਿਆਰ ਰਹਿਣਾ ਚਾਹੀਦਾ, ਕੁਰਸੀਆਂ ਆਉਣੀਆਂ ਜਾਣੀਆਂ ਕੋਈ ਗੱਲ। ਜੀ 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 ਜਾਣੀ ਸਾਹਿਬ, ਦੇਖੋ ਹੁਣ ਤੁਸੀਂ ਪਿਛਲੇ 2-3 ਮਿੰਟਾਂ ਤੋਂ ਖੁੱਲ੍ਹ ਕੇ ਬੋਲੇ, ਕਿਉਂ? ਕਿਉਂਕਿ ਆਪਾਂ ਗੱਲਬਾਤ ਜਾਰੀ ਰੱਖੀ, ਲੋਕਾਂ ਨੇ ਆਪਦੇ ਜਿਹੜੇ ਵਿਚਾਰ ਪ੍ਰਗਟਾਵੇ ਕੀਤੇ ਅਤੇ ਤੁਸੀਂ ਉਹਦਾ ਆਂਸਰ ਵੀ ਦਿੱਤਾ ਅਤੇ ਨਾਲੇ ਆਪਦੀ ਭਾਵਨਾਵਾਂ ਵੀ ਖੁੱਲ੍ਹ ਕੇ ਸਾਹਮਣੇ ਆਈਆਂ, ਬਹੁਤ ਚੰਗਾ। ਇਹੀ ਆਪਾਂ ਚਾਹੁੰਦੇ ਹਾਂ ਕਿ ਜਿਹੜੀ ਮੀਟਿੰਗਸ ਆ ਨਾ ਉਹਨਾਂ ਦੀਆਂ, ਜਿਹੜੀ ਗੱਲਬਾਤ ਆ ਟੇਬਲ 'ਤੇ, ਕੋਈ ਫਰਕ ਨਹੀਂ ਪੈਂਦਾ, ਚਾਹ ਦੇ ਕੱਪ ਹੋਰ ਲੱਗ ਜਾਣਗੇ, ਕੋਈ ਫਰਕ ਨਹੀਂ ਪੈਂਦਾ। ਉੱਥੇ ਬਹਿ ਕੇ ਹਰ 5-7 ਦਿਨਾਂ ਬਾਅਦ ਕਿਸਾਨਾਂ ਦੀ ਅਤੇ ਸਰਕਾਰ ਦੀ ਜਿਹੜੀ ਆ ਉਹ ਮੀਟਿੰਗ ਕਰਵਾਈ ਰੱਖਿਆ ਕਰੋ, ਜਾ ਕੇ ਕੰਮ ਨਿਬੜਦਾ ਹੋਵੇ। ਦੇਖੋ ਤੁਸੀਂ ਆਪਦੀ ਭਾਵਨਾ ਕੱਢੀ, ਉੱਦਾਂ 1-2 ਜਣੇ ਉਹ ਕੱਢ ਲੈਣ, ਫਿਰ ਉਹ ਕੱਢ ਲੈਣ, ਕੋਈ ਵਿਚਾਰ। ਜਿੱਦਾਂ ਗੱਲ ਡੱਬੇ ਦੀ ਆਈ ਸੀਗੀ, ਆਪਾਂ ਇਹ ਬੇਸਿਕਲੀ ਡੱਬੇ ਗੱਲ ਕਰਦੇ, ਮਿਠਾਈ ਦੀ ਡੱਬੇ, ਨਾ ਕੋਈ ਲੱਡੂ ਪਾਵੇ ਨਾ ਕੋਈ ਜਲੇਬੀ ਪਾਵੇ, ਜੋ ਪੈ ਗਿਆ ਪੈ ਗਿਆ, ਡੱਬਾ ਚੱਕ ਕੇ ਕੰਧ 'ਤੇ ਰੱਖ ਦਿਉ ਇੱਕ ਵਾਰੀ, ਕਹਿ ਦਿਉ ਕਿ ਜਿੰਨੇ ਚਿਰ ਆਪਾਂ ਇੱਕ ਪਲੇਟਫਾਰਮ 'ਤੇ ਨਹੀਂ ਆਉਂਦੇ ਆਪਾਂ ਡੱਬਾ ਵਿਚਾਲੇ ਲਿਆਉਣਾ ਹੀ ਨਹੀਂ, ਇੱਕ ਇਹਦਾ ਹੱਲ ਹੋ ਸਕਦਾ। ਹਾਂਜੀ, ਇੱਕ ਇਹਦਾ ਹੱਲ ਹੋ ਸਕਦਾ। ਹਾਂਜੀ, ਉਹ ਤਾਂ ਸੁਪਰੀਮ ਕੋਰਟ ਨੇ ਰੱਖਿਆ ਹੋਇਆ, ਉਹ ਫਿਰ ਵਿਸ਼ਵਾਸ ਨਹੀਂ ਹੈ ਨਾ ਕਿਸਾਨਾਂ ਨੂੰ ਕਿ ਇਹ ਚੱਕ ਕੇ ਅਸੀਂ ਜਾਈਏ, ਚੱਕ ਕੇ ਡੱਬਾ ਫਿਰ ਲੈ ਆਉਣ, ਉਹ ਵਿਸ਼ਵਾਸ ਚ ਲਓ ਤੁਸੀਂ, ਤੁਸੀਂ ਸਾਂਝੇ ਬੰਦੇ ਹੋ, ਤੁਸੀਂ ਉਹਨਾਂ ਨੂੰ ਵਿਸ਼ਵਾਸ ਚ ਲਓ ਕਿਸਾਨਾਂ ਨੂੰ। ਡੱਬਾ ਗੁਰਲਾਲ ਜੀ, ਕਾਨੂੰਨ ਰੂਪੀ ਡੱਬਾ ਹੈ, ਕਾਨੂੰਨ ਦੀ ਲੋੜ ਹੈ ਜੀ ਜੀ। ਅੱਜ ਤੱਕ ਕਿਸਾਨ ਇੱਥੇ ਬੰਦਿਆਂ ਨੂੰ, ਮੈਂ ਪੁੱਛਣਾ ਚਾਹੁੰਦਾ, ਮੈਂ ਨਿਰੋਲ ਕਿਸਾਨ ਹਾਂ ਜੀ, ਮੇਰੇ ਕੋਈ ਕਾਰਖਾਨਾ ਨਹੀਂ, ਕੋਈ ਫੈਕਟਰੀ ਨਹੀਂ, ਕੋਈ ਬਿਜ਼ਨਸ ਨਹੀਂ, ਮੇਰੇ ਖੇਤੀਬਾੜੀ, ਕੋਈ ਖੇਤੀਬਾੜੀ ਜੱਦੀ ਜਦਾਦ ਜੋ ਬਜ਼ੁਰਗਾਂ ਦੀ ਹੈ ਕੋਈ ਹੈ, ਖੇਤੀ ਤੇ ਮੈਂ ਨਿਰਭਰ ਹਾਂ। ਦੇਖੋ, ਮੈਂ ਮੀਡੀਆ ਤੇ ਬੈਠ ਕੇ ਝੂਠ ਨਹੀਂ ਮਾਰ ਸਕਦਾ ਜੀ, ਸਾਰਿਆਂ ਨੂੰ ਪਤਾ ਕਿ ਸਾਨੂੰ ਇੱਕ ਇੱਕ ਬੰਦੇ ਦਾ, ਪੰਜਾਬ ਦਾ ਜਾਣਦਾ ਹੈ ਕਿ ਮੈਂ ਕੀ ਚੀਜ਼ ਹਾਂ। ਅਗਰ ਕਿਸੇ ਨੂੰ ਮੇਰੇ ਬਾਰੇ ਹੋਵੇ ਤਾਂ ਜਾਂਚ ਕਰ ਸਕਦਾ, ਟੈਲੀਫੋਨ ਤੇ ਪੁੱਛ ਸਕਦਾ ਹੈ, ਮੈਂ ਨਿਰੋਲ ਖੇਤੀ ਕਰਦਾ। ਇਸ ਕਰਕੇ ਕੀ ਹੈ ਕਿ ਕਾਨੂੰਨ ਇੱਕ ਵਿਵਸਥਾ ਹੈ, ਔਰ ਵਿਵਸਥਾ ਜੋ ਮਤਲਬ ਅੱਜ ਤੱਕ ਮੈਂ ਕਿਸਾਨ ਜਥੇਬੰਦੀਆਂ ਨੂੰ ਕਿਹਾ ਇਹ ਕਾਨੂੰਨਾਂ ਦੇ ਵਿੱਚ ਮਾੜਾ ਕੀ ਹੈ, ਮੈਨੂੰ ਦੱਸ ਦਿਓ, ਮੈਨੂੰ ਸਮਝਾ ਦਿਓ। ਅਗਰ ਜ਼ਮੀਨ ਜਾਂਦੀ ਹੋਵੇ, ਜ਼ਮੀਨ ਦੀ ਰੋਟੀ ਖਾਂਦਾ, ਮੈਂ 1 ਮਿੰਟ ਦੇ ਪਾਸੇ ਹੋ, ਮੇਰੀ ਜ਼ਮੀਨ ਮੈਂ ਕਦੋਂ ਜਾਣ ਦਿਆਂਗਾ, ਮਤਲਬ ਗੁੰਮਰਾਹ। ਜਾਣੀ ਸਾਹਿਬ, ਆਪਣੇ ਕੋਲ ਇੱਕ ਮਿੰਟ ਰਹਿ ਗਿਆ, ਤੁਸੀਂ ਕੋਈ ਸੰਦੇਸ਼ਾ ਦੇਣਾ ਦੇ ਲਓ। ਅਤੇ ਆਪਾਂ ਮੁੱਦੇ ਬਹੁਤ ਸੀ, ਪਾਣੀਆਂ ਦਾ ਸੀ, ਫਸਲ ਵੀ ਬਦਲਦਾ ਸੀ 2022 ਦਾ ਸੀਗਾ, ਬਿਜਲੀ ਸੰਕਟ 'ਤੇ ਸੀ, ਆਪਾਂ ਪੰਜਾਬ 'ਤੇ ਤਾਂ ਆਏ ਨਹੀਂ, ਅੱਜ ਆਪਾਂ ਦਿੱਲੀ ਫਸੇ ਰਹੇ। ਅਗਲੇ 1-2 ਹਫ਼ਤਿਆਂ 'ਚ ਆਪਾਂ ਫਿਰ ਸੈਸ਼ਨ ਲਾਵਾਂਗੇ, ਆਪਾਂ ਲੋਕਲ ਮੁੱਦੇ ਹੋਰ, ਅਤੇ ਤੁਹਾਡੇ ਨਾਲ ਤੁਸੀਂ ਬੜਾ ਖੁੱਲ੍ਹ ਕੇ ਬੋਲਦੇ ਹੋ, ਔਰ ਧੰਨਵਾਦ, ਤੁਸੀਂ ਖੁੱਲ੍ਹ ਕੇ ਬੋਲਦੇ ਹੋ, ਆਪਦਾ ਵਿਚਾਰ ਰੱਖਦੇ ਹੋ, ਤਾਂ ਕਿ ਲੋਕਾਂ 'ਚ ਜਾਣ ਕਿ ਆਹ ਸਹੀ ਆ, ਆਹ ਗਲਤ ਆ। ਜਿੱਦਾਂ ਤੁਸੀਂ ਕਿਹਾ ਕਿ ਇੱਕ ਜਿਹੜਾ ਦਿਮਾਗ ਦੇ ਵਿੱਚ ਬਹਿ ਗਿਆ, ਲੋਕ ਉਹਨੂੰ ਲੈ ਕੇ ਅੱਗੇ ਵੱਧ ਰਹੇ ਜੀ। ਮੋਦੀ ਸਾਹਿਬ ਬਹੁਤ ਚੰਗੇ, ਅੱਜ ਤੋਂ 2 ਸਾਲ ਪਹਿਲਾਂ ਮੋਦੀ ਹੈ ਤਾਂ ਮੁਮਕਿਨ ਹੈ, ਲੋਕ ਮੈਂ ਇੱਥੇ ਦੇਖਦਾ ਸੀ ਸਾਰੇ, ਅੱਜ ਨਹੀਂ ਜੀ ਉਹ ਦੇਸ਼ ਲਈ ਸਹੀ ਨਹੀਂ ਹੈ। ਮਤਲਬ ਕਿ ਇੱਕ ਹੀ ਵੱਟ ਫੜੀ ਹੋਈ ਆ, ਮੁਹਰੇ ਪਾਉਣ ਜਾ ਕੇ ਆਪਾਂ ਨਹਿਰ 'ਚ ਡਿੱਗ ਜਾਈਏ, ਉਹ ਤੁਸੀਂ ਉਹ ਸੋਚਣੀ ਤਾਂ ਚੇਂਜ ਹੋਊਗੀ ਜੇ ਤੁਹਾਡੇ ਵਰਗੇ ਬੰਦੇ ਵਾਰ ਵਾਰ ਲੋਕਾਂ ਦੇ ਵਿੱਚ ਆਉਣਗੇ, ਗੱਲ ਬਾਹਰ ਜਾਊਗੀ, ਫਿਰ ਸਮਝ ਆਊਗੀ ਲੋਕਾਂ ਨੂੰ ਕਿ ਯਾਰ ਥੋੜ੍ਹੇ ਉਹ ਉਹਨਾਂ ਨੂੰ ਇੱਥੇ ਸਹੀ ਕਰੀਏ, ਥੋੜ੍ਹੇ ਅਸੀਂ ਸਹੀ ਹੋਈਏ, ਫਿਰ ਆ ਕੇ ਇੱਥੇ ਆਪਾਂ ਇੱਕ ਪਲੈਟਫਾਰਮ 'ਤੇ ਇਕੱਠੇ ਹੋਵਾਂਗੇ। ਜਾਣੀ ਸਾਹਿਬ, ਅੱਧਾ ਕੁ ਮਿੰਟ ਹੈ, ਕੋਈ NRIs ਨੂੰ ਕੋਈ ਸੁਨੇਹਾ ਦੇਣਾ ਹੈ? ਜੀ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਜੀ, ਖੇਤੀਬਾੜੀ ਮਾਹਿਰ ਦੇ ਬਾਜਵਾ ਸਾਹਿਬ ਆਏ ਸੀ, ਬੋਲੇ ਸੀ ਜੀ ਜੀ ਜੀ, ਆਏ ਸੀ, ਗੱਲ ਕੀਤੀ ਸੀ ਜੀ। ਮੈਂ ਬਾਜਵਾ ਸਾਹਿਬ ਤੋਂ ਰਿਕੁਐਸਟ ਕਰਨੀ ਚਾਹੁੰਦਾ ਜੀ, ਹਿੰਦੁਸਤਾਨ ਦੇ ਵਿੱਚ ਮੈਂ ਦਿੱਲੀ ਆ ਜਾਣਾ,
ਤੇ ਮੈਂ ਇਹਨਾਂ ਦੀ ਮੀਟਿੰਗ ਤੋਮਰ ਸਾਹਿਬ ਨਾਲ ਕਰਾ ਦਿੰਨਾ ਜੀ। ਕਿਸਾਨ ਹਿੱਤ ਜਿਵੇਂ ਤੁਸੀਂ ਅੱਜ ਗੱਲ ਕਹੀ ਹੈ ਪਾਣੀ ਦੀ ਜੀ ਜੀ ਕਿੰਨੀਆਂ ਸਮੱਸਿਆ ਬੇਸਾਰਾ ਪਸ਼ੂਆਂ ਦੀ ਪਾਣੀ ਦੀ ਬਿਜਲੀ ਦੀ ਕਿੰਨੀਆਂ ਸਮੱਸਿਆ ਉੱਥੇ ਤਾਂ ਆਪਣੇ ਤੋਂ ਆ ਹੀ ਨਹੀਂ ਹੋਇਆ ਅੱਜ ਮੇਰੇ ਕੋਲ ਲਿਖਿਆ ਹੋਇਆ ਸੀ ਆਪਾਂ ਫੇਰ ਆਵਾਂਗੇ ਹਾਂਜੀ ਅੱਜ ਰਾਈਟ ਅੱਜ ਕਿਸਾਨ ਜਥੇਬੰਦੀਆਂ ਜਿਹੜੀ ਬੈਠੀ ਹੈ ਨਾ ਜੀ ਮੈਂ ਕੱਲ ਕਹੀ ਸੀ ਮੈਂ ਇਹਨਾਂ ਨੂੰ ਕਹੀ ਸੀ ਰਾਜੇਵਾਲ ਸਾਹਿਬ ਨੂੰ ਮੈਂ ਬੜਾ ਸੁਨਹਿਰੀ ਮੌਕਾ ਹੈ ਇੰਨਾ ਕਿਸਾਨ ਕਦੇ ਇਕੱਠਾ ਨਹੀਂ ਹੁੰਦਾ ਜਿਹੜਾ ਹੁਣ ਇਕੱਠਾ ਹੋਇਆ ਤੁਸੀਂ ਕਿਸਾਨ ਨਾਲ ਜਿੱਤ ਦੀ ਗੱਲ ਕਰੋ ਕੀ ਚਾਹੁੰਦੇ ਹੋ ਤੁਸੀਂ ਰੱਦ ਨੂੰ ਛੱਡੋ ਜਿੱਤ ਨਾ ਕਰੋ ਤੁਸੀਂ ਰੱਦ ਦੀ ਗੱਲ ਨਾ ਕਰੋ ਤੁਸੀਂ ਕਹੋ ਸਾਨੂੰ ਇਹ ਚੀਜ਼ਾਂ ਚਾਹੀਦੀਆਂ ਕਰਜ਼ਾ ਮਾਫ਼ੀ ਦੀ ਗੱਲ ਕਰ ਲਓ ਮੈਂ ਗੱਲ ਕੀਤੀ ਕਰਜ਼ਾ ਮਾਫ਼ੀ ਦੀ ਵੀ ਅਮਿਤ ਸ਼ਾਹ ਜੀ ਨਾਲ ਉਹ ਤਿਆਰ ਹੋ ਗਏ ਬੋਲੇ ਲਿਆਓ ਕਰਜ਼ਾ ਮਾਫ਼ੀ ਦੀ ਗੱਲ ਕਰ ਲਓ ਕਿਸ ਤਰ੍ਹਾਂ ਕਰ ਲਓ ਪ੍ਰਸਤਾਵ ਦਿੱਤਾ ਸੀ ਮੈਂ ਕਿਹਾ ਕਿਸਾਨ ਆਤਮ ਹੱਤਿਆ ਕਰ ਰਿਹਾ ਨਾ ਉਹਦਾ ਕਾਰਨ ਹੈ ਕਰਜ਼ਾ ਕਰਜ਼ਾ ਕੀ ਹੈ ਕਿ ਵਿਆਜ ਕਿਸਾਨ ਵਿਆਜ ਦੇ ਨਾਲ ਮਰ ਗਿਆ ਅੱਜ ਜਿਹੜੇ ਕਿਸਾਨ ਜਿਹੜੀ ਆੜਤੀ ਹੈ ਜਿਹੜੇ ਕਿਸਾਨ ਜਥੇਬੰਦੀਆਂ ਹੈ ਮੈਨੂੰ ਸਮਝ ਨਹੀਂ ਆਉਂਦੀ ਜਾਨੀ ਸਾਹਿਬ ਆਪਾਂ ਨੂੰ ਵਕਤ ਇਜਾਜ਼ਤ ਨਹੀਂ ਦੇ ਰਿਹਾ ਆਪਾਂ ਰੈਪ ਅਪ ਕਰਕੇ ਨਾ ਅੱਗੇ ਫਿਰ ਸੈਸ਼ਨ ਲਾਵਾਂਗੇ ਇੱਕ ਦੋ ਹਫ਼ਤਿਆਂ ਤਾਈਂ ਜੀ ਜੀ ਤੇ ਮੈਂ ਕਹਿਣਾ ਚਾਹੁੰਦਾ ਕਿ ਕੋਈ ਅੱਛੀ ਪ੍ਰਪੋਜ਼ਲ ਜਿਹੜੀ ਹੈ ਬਾਜਵਾ ਸਾਹਿਬ ਨੂੰ ਤੁਸੀਂ ਭੇਜ ਦਿਓ ਇੰਡੀਆ ਮੈਂ ਗੱਲ ਕਰਾ ਦੇਣਾ ਜੀ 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 ਸਰਕਾਰ ਮੋਦੀ ਸਾਹਿਬ ਕਿਸਾਨਾਂ ਦੇ ਹਿੱਤ ਵਿੱਚ ਹੈ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਦੁੱਗਣੀ ਆਮਦਨ ਕਰਨੀ ਹੈ ਲੈ ਆ ਜਾਣ ਔਰ ਸਰਦਾਰ ਸਰਦਾਰਾ ਸਿੰਘ ਜੋ ਜਿਹੜੇ ਹੈਗੇ ਉਹ ਸੂਝਵਾਨ ਕਿੰਨੇ ਸੂਝਵਾਨ ਨੇ ਉਹਨਾਂ ਨੇ 24 ਦੇਸ਼ਾਂ ਨੂੰ ਕ੍ਰਿਸ਼ੀ ਨੀਤੀ ਬਣਾ ਕੇ ਦਿੱਤੀ ਹੈ ਉਹ ਵੀ ਇਸ ਚੀਜ਼ ਦੀ ਹਾਮੀ ਵਰਤੇ ਹੈ ਉਹਨਾਂ ਨੇ ਕਿਹਾ ਵੀ ਮੈਂ ਤਾਂ ਮੇਰਾ ਫੇਸ ਅਕਾਊਂਟ ਬੰਦ ਕਰਤਾ ਜੀ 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 ਜਾਨੀ ਸਾਹਿਬ ਅੱਜ ਵਕਤ ਇਜਾਜ਼ਤ ਨਹੀਂ ਦੇ ਰਿਹਾ ਸਰਦਾਰਾ ਸਿੰਘ ਜੋਲ ਦਾ ਮੈਂ ਪਰਸੋਂ ਇੰਟਰਵਿਊ ਕੀਤਾ ਸੀਗਾ ਤੁਸੀਂ ਟਾਈਮ ਕੱਢਿਆ ਤੁਸੀਂ ਆਪਦੀ ਭਾਵਨਾਵਾਂ ਰੱਖੀਆਂ ਆਪਾਂ ਇੱਕ ਦੋ ਹਫ਼ਤਿਆਂ 'ਚ ਆਪਾਂ ਫਿਰ ਕਰਾਂਗੇ ਪ੍ਰੋਗਰਾਮ ਤੁਹਾਡੇ ਨਾਲ ਪ੍ਰੋਮਿਸ ਰਿਹਾ ਮੈਂ ਕਾਲ ਕਰਕੇ ਆਪਾਂ ਸੈਟਅਪ ਕਰਾਂਗੇ ਅੱਜ ਵਕਤ ਇਜਾਜ਼ਤ ਨਹੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਅੱਜ ਟਾਈਮ ਕੱਢਿਆ ਜੀ ਬਹੁਤ ਬਹੁਤ ਧੰਨਵਾਦ ਦਰਸ਼ਕੋ ਇਸ ਸਨ ਸੁਰਜੀਤ ਕੁਮਾਰ ਜਾਣੀ ਆਪਦਾ ਪੂਰਾ ਖਿਆਲ ਰੱਖਣਾ ਅੱਜ ਵਕਤ ਇਜਾਜ਼ਤ ਨਹੀਂ ਦੇ ਰਿਹਾ ਅਗਲੇ ਹਫ਼ਤੇ ਫਿਰ ਤੁਹਾਡੇ ਰੂਬਰੂ ਹੋਵਾਂਗੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ